जस टीवी देख रहे हो तुसीं, मैं केपी सिंह टू द पॉइंट तुहाडा सब दा स्वागत करदा। सत्तवें महीने में किसान संघर्ष पहुँच चुकिया। इस सब दे विचाले केंद्रीय खेतीबाड़ी मंत्री का बयान होंदा कि खेती कानून रद्द करन तो अलावा होर जिहड़े विकल्प हैगे, होर बदल हैगे आ, वो किसान लैके साडे कोले आ सकते आ। कि इस जवाब नूं प्रधानमंत्री मोदी नूं जिहड़ी चिट्ठी लिखी है किसानों ने, उस दा जवाब मन्निया जावे। साढ़े छे महीने तो वध समा हो चुका किसानों नूं उत्थे संघर्ष करदिआं होइआ, कि यह मान लिया जाए कि जिहड़े पांच सूबियां दीआं चोणां आउणीआं उस दा असर है इस किसान संघर्ष दा उस ते पैण जा रहा है। यह भी मान लिया जाए कि राकेश टिकैत ते ममता बैनर्जी की मुलाकात ते कोई सियासी मायने है। यह भी मान लिया जाए कि डेडलॉक नाल सियासत नूं लाहा हो जा रहा है। कि यह भी मान लिया जाए कि किसान संघर्ष के विचाले जे डेडलॉक रहूगा तो सत्ता नूं एक वो पड़ा जिहड़ा वो मिल सकता, जिहड़ा सत्ता चाहुंदी है कि जात पात के नाते जां किसी होर तरीके इस अंदोलन नूं खदेड़ दिता जाए, कि सत्ता उसका इंतजार कर रही है। सारे सवाल होने लाजमी है। सवाल के नाल ये भी होना चाहिए, नरेंद्र मोदी की थां योगी आदित्यनाथ नूं उभारा जा रहा कि इसका मतलब ये तो नहीं है इस लिए किसान अंदोलन खत्म ना करवाया जाए। बहुत सारे सवाल है, डेडलॉक नाल किस नूं लाहा। पांच तस्वीर ना आगाज़ करा कि इस चर्चा का, पांच तस्वीर तुहाडी टीवी स्क्रीन पर असीं तुहानूं दिखाउण जा रहे हैं। बंदा बहादुर नूं सिजदा किया गया, बंदा बहादुर जिहड़े कि भूमि सुधार की गल करते रहे हैं, कौम के जरनैल ने, उन्होंने सिजदा किया जा रहा। अज अंदोलन के साढ़े छे महीने हो चुके हैं, मीह आया, झखड़ आया, तूफान आया, टेंट उड गए, किसान है जिहड़े वो शहीद हो गए वड्डी गिणती विच, उस सब के बावजूद अंदोलन चलता पिया। टिकैत ते ममता बैनर्जी की मुलाकात हुई है, इस दे विचाले निकल के आया कि जिहड़े अपोजिशन वाले मुख्यमंत्री हैगे आ उन्हां ते प्रभाव पाया जाए, दबाव पाया जाए, इकट्ठा किया जाए, एक मंच ते लिया जाए, तो सरकार ते दबाव पाया जाए। इधर पंजाब भाजपा दो फड़ होने की स्थिति में है, ये दो फड़ होने की स्थिति तुहानूं लगती होगी, पर असल में मुद्दा यह हैगा कि जिहड़े सरकार नाल गलबात करवा रहे हैं जिहड़े चेहरे, उन्हां चेहरियां तों कितें तंगी तां नहीं हैगी। ये भी दो साबका मंत्री ने, मास्टर मोहन लाल ते अनिल जोशी, ये सब दे विचाले साबका कैबिनेट मंत्री मदन मोहन मित्तल का बयान होंदा। सुरजीत जियानी खुद मंत्री है, वो कहिंदे लगातार असीं गलबात करवा रहे हैं, मैं खुद किसान हाँ, ये सारे दावे करते पे। इस सब दे विचाले इन्हां नूं मुख्यमंत्री की कुर्सी देखती है, पर इस कुर्सी के विचाले दलित मुख्यमंत्री वाला जिहड़ा कार्ड है वह भी खड़ा होया। हुण इन्हां लीडरां नूं समझ नहीं आ रही कि असीं आपदी भुक्कत आ केंद्र तक दिखाईए किवें। सब तो वड्डी तस्वीर है, पुराने स्टैंड ते अड़े होए आ नरेंद्र तोमर, केंद्रीय खेतीबाड़ी मंत्री कहिंदे आ खेती कानून रद्द नहीं होने गए, होर कोई बदल हैगा तो साढ़े कोल आ जाओ। बयानबाजियां हो की रही हैं, सियासत कहिंदी की है, पहला सुन लिए। देश के कृषि मंत्री ने एक बचकाना, अहंकारी और एक जालिम सरकार के चरित्र का परिचय देते हुए किसानों की मांगों को खारिज करने वाला बयान दिया है। मोदी जी का अहंकार तो हिमालय से भी बड़ा है, उन्हें तो इस देश का 62 करोड़ अन्नदाता नजर ही नहीं आता, उन्हें तो 3 धन्ना सेठ नजर आते हैं जिनकी गोदी में मोदी सरकार बैठी है। और उनके कृषि मंत्री ने आज जो बयान दिया है उसकी जितने कड़े शब्दों में निंदा की जाए वो कम है। तोमर साहब की स्टेटमेंट तो लगता है कि उन्होंने हाले भी इशु की गंभीरता का ज्ञान जोड़ा वो नहीं होया। इन्ने इन्ने घंटे मीटिंगा कीतियां, तुहानू पता कि यह गल किसान कई बार थोड़े टेबल पर बैठ के ठुकरा चुके हो, तो फिर जो तुम यहोजी कंडीशन के उत्ते गल करके जी है मीडिया में देते हो, तो यह मतलब कि तुम नाता जोड़ा उन्होंने तोड़न की गल कर रहे हो, जोड़न की गल उन्होंने अपने नाल नहीं कर रहे। भारतीय जनता पार्टी सशक्त होकर के केंद्र नूं गाइड कर दी कि असी गलत कर बैठे हैं, सानू ठीक करके कानून दिओ। उन्होंने तो कमेटी बनाती एक ग्रेवाल दी ते एक जैनी दी अध्यक्षता च, वो दोनों ही सरकार दे गुण गाते रहे और इस तरीके दे नाल साढ़े थलों जमीन पंजाब च खिस गई। फिर मैं पंजाब बीजेपी के लोगों के अगे दुहाई दी, यार ये किसानों का मसला बड़ा भयानक रूप लै लेना, तुसी इहनूं लाइटली ना लिओ, बिल्कुल हल्केपन च इस किसान अंदोलन ना लियो। बीजेपी ने मेरी गल मनन की जगह पर ना जी पैरेलल अंदोलन किसानों के खिलाफ शुरू करता जी, शुरू शुरू दौर च।
कि इस मसले नू जल्दी तो जल्दी निबेड़िया जाए, क्योंकि पंजाब ने बड़ी त्रासदी झेली पहला ही, तो किसान का दर्द जिहड़ा वा ना, किसान मैं किसानी की है, मैं बहुत पिंड का रहने वाला वा, साडा अपना जिहड़ा वा वाही खेती सी जदों असीं पिंड रहिंदे, चलो उस तों बाद बिजनेस कीता, उस तों बाद राजनीति च आए अलग गल आ, पर बड़ा औखा काम है कि किसानी जिहड़ी है सौखी नहीं गी, वह जिहड़ी अपनी लड़ाई लड़दे पए आ। मैं ये नहीं कहिंदा कानून गलत होणगे, पर जे कोई ये आखी जाए, मैं कल भी ये गल कही सी भी अज तुसी अपने बच्चे नू सब्जी उन्हूं पसंद नहीं दिखवा नहीं सकते, असी जबरदस्ती उन्हूं कही दिए तुहाडी आमदन दूनी। कृषि बिल किसान के हित में है, हमने किसानों से बातचीत की है, भारत सरकार आज भी किसानों से बातचीत करने के लिए तैयार है। किसान रिपील के अतिरिक्त जो विकल्प लेकर आएंगे, सरकार उस पर चर्चा करेगी और समाधान करेगी। ਵੱਡਾ ਸਵਾਲ ਇਸ ਡਿਬੇਟ ਵਿੱਚ ਅਸੀਂ ਇਹ ਪੁੱਛਾਂਗੇ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ, ਖੇਤੀ ਕਾਨੂੰਨ ਨੂੰ ਰੱਦ ਨਾ ਕਰਨ ਦਾ ਸਟੈਂਡ ਦੁਹਰਾ ਕੇ ਕੇਂਦਰ ਨੇ ਕਿਸ ਨੂੰ ਕੀ ਸੁਨੇਹਾ ਦਿੱਤਾ? ਇਸੇ ਸਵਾਲ 'ਤੇ ਬਹਿਸ ਹੋਵੇਗੀ। ਪੈਨਲ ਸਾਡਾ ਮੌਜੂਦ ਹੈ, ਉਹਨਾਂ ਦਾ ਤਾਰਫ ਕਰਾ ਰਿਹਾ ਫਟਾਫਟ, ਅਤੇ ਉਸ ਤੋਂ ਬਾਅਦ ਡਿਬੇਟ ਸ਼ੁਰੂ ਕਰਦੇ ਹਾਂ। ਪ੍ਰੋਫੈਸਰ ਪੀ ਐੱਸ ਭੋਗਲ ਪੋਲੀਟੀਕਲ ਐਨਲਿਸਟ ਨੇ, ਅਤੇ ਭੋਗਲ ਸਾਹਿਬ ਇਸ ਸਾਰੀ ਸਿਆਸਤ ਨੂੰ ਵੀ ਸਮਝਦੇ ਆ, ਕਿਉਂਕਿ ਕਿਸਾਨਾਂ ਨੂੰ ਵੋਟ ਬੈਂਕ ਵਜੋਂ ਵਰਤਿਆ ਗਿਆ, ਇਸ ਕਰਕੇ ਭੋਗਲ ਸਾਹਿਬ ਸਮਝਦੇ ਆ। ਭੋਗਲ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਕੁਲਦੀਪ ਸਿੰਘ ਧਾਲੀਵਾਲ ਬੀਜੇਪੀ ਦੇ ਸਪੋਕਸਪਰਸਨ ਹੈ, ਅਤੇ ਸੂਬਾ ਸਕੱਤਰ ਨੇ ਕਿਸਾਨ ਮੋਰਚੇ ਦੇ ਪੰਜਾਬ ਕਿਸਾਨ ਦੇ ਵਿੱਚ, ਪੰਜਾਬ ਕਿਸਾਨ ਮੋਰਚਾ ਜਿਹੜਾ ਭਾਜਪਾ ਦਾ, ਉਹਦੇ ਵਿੱਚ ਇਹ ਅਹਿਮ ਆਗੂ ਨੇ। ਕੁਲਦੀਪ ਸਿੰਘ ਧਾਲੀਵਾਲ ਤੁਹਾਡਾ ਬਹੁਤ ਸਵਾਗਤ ਹੈ। ਹਰਦੀਪ ਸਿੰਘ ਕਿੰਗਰਾ ਕਾਂਗਰਸ ਦੇ ਸੀਨੀਅਰ ਸਪੋਕਸਪਰਸਨ ਨੇ, ਅਤੇ ਕਿੰਗਰਾ ਸਾਹਿਬ ਬੜੇ ਉੱਚ ਅਹੁਦਿਆਂ 'ਤੇ ਰਹੇ ਆ, ਅਤੇ ਇਹਨਾਂ ਨੂੰ ਪਤਾ ਸਰਕਾਰਾਂ ਕਿਸ ਤਰੀਕੇ ਨਾਲ ਕੰਮ ਕਰਦੀਆਂ, ਅਤੇ ਸਰਕਾਰ ਅੜੀ ਹੋਈ ਆ, ਅਤੇ ਇਹਨਾਂ ਨੂੰ ਮਨਾਉਣ ਦੇ ਵਿੱਚ ਬਿਊਰੋਕ੍ਰੇਸੀ ਦਾ ਕੀ ਰੋਲ ਹੋਣਾ ਚਾਹੀਦਾ, ਕਿੰਗਰਾ ਸਾਹਿਬ ਸਮਝਣ ਦੀ ਕੋਸ਼ਿਸ਼ ਕਰਾਂਗੇ। ਕਿੰਗਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਹਰਨੇਕ ਸਿੰਘ ਮਹਿਮਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਨੇ, ਅਤੇ ਹਰਨੇਕ ਸਿੰਘ ਮਹਿਮਾ ਜ਼ਮੀਨ ਨਾਲ ਜੁੜੇ ਹੋਏ ਆਗੂ ਨੇ, ਇਹਨਾਂ ਨੂੰ ਪਤਾ ਹੈ ਕਿ ਜ਼ਮੀਨ 'ਤੇ ਕੀ ਹੋ ਰਿਹਾ, ਅਤੇ ਇਹ ਜਿਹੜੀ ਜ਼ਮੀਨ ਜਿਸ ਨੂੰ ਸਿਆਸਤ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਅਸਲ ਵਿੱਚ ਟਕੈਤ ਮਮਤਾ ਬੈਨਰਜੀ ਦੀ ਮੁਲਾਕਾਤ ਦਾ ਮਕਸਦ ਹੈ ਕੀ ਆ, ਉਹ ਹਰਨੇਕ ਸਿੰਘ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਹਰਨੇਕ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਪਹਿਲਾਂ ਮੈਂ ਦੱਸ ਦੇਵਾਂ ਕਿ ਐੱਮ ਐੱਸ ਪੀ ਦੇ ਵਿੱਚ ਵਾਅਦਾ ਕੀਤਾ ਗਿਆ, ਐੱਮ ਐੱਸ ਪੀ ਦੀ ਪੂਰੀ ਡਿਟੇਲ ਸਾਡੇ ਕੋਲ ਹੈਗੀ ਹੈ, ਪਰ ਕਿਸਾਨ ਐੱਮ ਐੱਸ ਪੀ 'ਤੇ ਕਾਨੂੰਨ ਮੰਗਦੇ ਪਏ, 70 ਰੁਪਏ ਤੋਂ ਲੈ ਕੇ 452 ਰੁਪਏ ਤੱਕ ਅਲੱਗ ਅਲੱਗ ਫਸਲਾਂ ਦੇ ਵਿੱਚ ਵਾਅਦਾ ਕੀਤਾ ਗਿਆ, ਪਰ ਸਾਡਾ ਮੁੱਦਾ ਇਹ ਨਹੀਂ ਹੈਗਾ ਗਾ। ਕੁਲਦੀਪ ਸਿੰਘ ਧਾਲੀਵਾਲ, ਡੈਡਲੋਕ ਨਾ ਟੁੱਟਣ ਦੀ ਵਜ੍ਹਾ ਸੀ ਇਹ ਮੰਨ ਕੇ ਚੱਲੀਏ ਕਿ ਪੰਜ ਸੂਬਿਆਂ ਵਿੱਚ ਚੋਣ ਹੈ, ਯੋਗੀ ਆਦਿੱਤਿਆ ਨਾਥ ਨੂੰ ਮੋਦੀ ਤੋਂ ਥੱਲੇ ਥੋੜ੍ਹਾ ਜਿਹਾ ਰੱਖਣਾ, ਇਸ ਲਈ ਯੂਪੀ ਦੇ ਵਿੱਚ, ਪੰਜਾਬ ਦੇ ਵਿੱਚ ਪੰਗਾ ਪਾ ਕੇ ਰੱਖੋ, ਜਿਹੜਾ ਸੁਨੇਹਾ ਜਿਹੜਾ ਯੂਪੀ ਤੱਕ ਚੰਗੀ ਤਰ੍ਹਾਂ ਜਾਵੇ, ਕਿਉਂਕਿ ਯੂਪੀ ਵਿੱਚ ਤੁਹਾਨੂੰ ਪੰਚਾਇਤ ਇਲੈਕਸ਼ਨ 'ਚ ਪਤਾ ਲੱਗ ਗਿਆ ਕੀ ਭਾਅ ਪੈਂਦੀ ਪਈ ਹੈ। ਜੇਪੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਹੜਾ ਕਿਸਾਨੀ ਦਾ ਮੁੱਦਾ ਹੈ ਜੀ, ਆਵਾਜ਼ ਆ ਰਹੀ ਮੇਰੀ ਕੁਲਦੀਪ ਧਾਲੀਵਾਲ ਤੁਹਾਨੂੰ? ਹਾਂਜੀ, ਮਾਫੀ ਚਾਹੁੰਦਾ, ਵਿੱਚੋਂ ਕੱਟਿਆ ਗਿਆ ਸੀ। ਹਾਂ ਬੋਲੋ ਬੋਲੋ। ਕਿਸਾਨੀ ਦਾ ਮੁੱਦਾ ਰਾਜਨੀਤਿਕ ਮੁੱਦਾ ਨਹੀਂ, ਇਹ ਸਾਡੀ ਰੋਜ਼ੀ ਰੋਟੀ ਨਾਲ, ਸਾਡੀ ਆਰਥਿਕਤਾ ਨਾਲ ਜੁੜਿਆ ਹੋਇਆ ਮੁੱਦਾ ਹੈ। ਤੋ ਇਸ ਨੂੰ ਚੋਣਾਂ ਨਾਲ ਜੋੜ ਕੇ ਵੇਖਣਾ ਹਮੇਸ਼ਾ ਹੀ, ਰਾਜਨੀਤਿਕ ਪਾਰਟੀਆਂ ਨਾਲ ਜੋੜ ਕੇ ਵੇਖਣਾ, ਮੈਨੂੰ ਲੱਗਦਾ ਕਿਤੇ ਨਾ ਕਿਸਾਨੀ ਜਿਹੜੀ ਹੈਗੀ ਹੈ, ਕਿਸਾਨੀ ਦੇ ਮੁੱਦੇ ਡੀਰੇਲ ਹੁੰਦੇ ਆ ਇਹਦੇ ਨਾਲ। ਸੰਯੁਕਤ ਕਿਸਾਨ ਮੋਰਚੇ ਨੇ ਵੀ ਜਿਹੜਾ ਪਿਛਲੇ ਸਮੇਂ ਦੌਰਾਨ ਰਾਜਨੀਤਿਕ ਪਾਰਟੀਆਂ ਦਾ ਲੜ ਫੜਿਆ, ਔਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਦੇਸ਼ ਦੇ ਵਿੱਚ, ਔਰ ਇੱਥੋਂ ਤੀਕਰ ਚਲਿਆ ਗਿਆ ਸੰਯੁਕਤ ਕਿਸਾਨ ਮੋਰਚਾ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੇ ਵੀ ਅਗੇਂਸਟ ਸਟੈਂਡ ਲੈ ਲਿਆ, ਔਰ ਉਹਦੇ ਨਾਲ ਸੰਯੁਕਤ ਕਿਸਾਨ ਮੋਰਚੇ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਇਹ ਗੱਲ ਪਿੰਡਾਂ ਦੇ ਵਿੱਚ ਜ਼ਰੂਰ ਹੋਈ ਹੈ। ਰਾਜਨੀਤਿਕ ਗੱਲ ਕਰਨੀ ਕਿਸਾਨੀ ਦੇ ਮੁੱਦੇ ਤੇ, ਮੇਰੇ ਖਿਆਲ 'ਚ ਕਿਸਾਨੀ ਨਾਲ ਕਿਤੇ ਨਾ ਕਿਤੇ ਬੇਇਨਸਾਫੀ ਹੈ, ਇਹ ਸਾਨੂੰ ਨਹੀਂ ਕਰਨੀ ਚਾਹੀਦੀ। ਇਹ ਸ਼ੁਰੂ ਤੁਸੀਂ ਕੀਤੀ ਹੈ, ਤੁਸੀਂ ਕਹਿ ਰਹੇ ਹੋ ਕਿ ਸਿਆਸੀ ਪਿਛੋਕੜ ਹੈ, ਕਿਸਾਨਾਂ ਨੂੰ ਸਿਆਸਤ ਨੇ ਬਿਠਾਤਾ, ਗੁੰਮਰਾਹ ਕਰਕੇ ਭੇਜਤਾ ਆਮ ਆਦਮੀ ਪਾਰਟੀ ਨੇ, ਕਾਂਗਰਸ ਨੇ, TMC ਨੇ, ਹੋਰ ਸਾਰੀਆਂ ਪਾਰਟੀਆਂ ਤੁਸੀਂ ਗਿਣਾਤੀਆਂ, ਵੀ ਇਹਨਾਂ ਨੇ ਗੁੰਮਰਾਹ ਕਰਕੇ ਭੇਜਤਾ, ਕਿਸਾਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ, ਸਿਆਸਤ ਨਾਲ ਤੁਸੀਂ ਜੋੜਦੇ ਹੋ, ਜੇ ਅਸੀਂ ਸਿਆਸਤ ਵਾਲਾ ਸਵਾਲ ਕਰਦੇ ਹਾਂ ਉਦੋਂ ਕਹਿੰਦੇ ਹਾਂ ਬੇਇਨਸਾਫੀ ਹੈ ਕਿਸਾਨਾਂ ਨਾਲ। ਧਾਲੀਵਾਲ ਸਾਹਿਬ, ਨਹੀਂ ਕੇਪੀ, ਨਹੀਂ ਬਿਲਕੁਲ, ਤੁਸੀਂ ਜਿਹੜਾ ਸਵਾਲ ਕੀਤਾ ਬਿਲਕੁਲ ਵਾਜਬ ਕੀਤਾ ਕਿ ਜਿਹੜਾ ਹੈਗਾ ਇਸ ਤਰ੍ਹਾਂ ਦੇ ਇਲਜ਼ਾਮ ਜਦੋਂ ਕਿਸਾਨ ਮੋਰਚੇ ਤੇ ਲੱਗੇ ਕਿ ਭਾਈ ਜਿਹੜਾ ਹੈਗਾ ਦੂਜੀਆਂ ਪਾਰਟੀਆਂ ਸਪੋਰਟ ਕਰਦੀਆਂ, ਉਦੋਂ ਤਾਂ ਪਿੱਛੇ ਸੀ, ਗੁਪਤ ਰੂਪ 'ਚ ਵਿੱਚ ਸੀ ਸਾਰਾ ਕੁਛ, ਪਰ ਸਮਾਂ ਚੱਲਦਿਆਂ ਚੱਲਦਿਆਂ ਸਭ ਕੁਛ ਸਾਹਮਣੇ ਆ ਗਿਆ, ਮਤਲਬ ਪ੍ਰਚੰਡ ਰੂਪ 'ਚ ਸਾਹਮਣੇ ਆ ਗਿਆ, ਪੂਰਾ ਵਿਪਕਸ਼ੀ ਜਿਹੜੀ ਪਾਰਟੀਆਂ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ, ਉਹ ਸਾਰੀਆਂ ਖੁੱਲ ਕੇ ਇੱਕ ਮੰਚ ਤੇ ਇਕੱਠੀਆਂ ਹੋ ਕੇ ਉਹਨਾਂ ਨੇ ਦੱਸਤਾ ਕਿ ਅਸੀਂ ਜਿਹੜਾ ਹੈਗਾ ਉਹ ਅੰਦੋਲਨਕਾਰੀਆਂ ਦੇ ਨਾਲ ਹੈ। ਕਿਸਾਨੀ ਦੇ ਨਾਲ ਉਹ ਹੈਗੇ ਕਿ ਨਹੀਂ ਹੈਗੇ ਵੱਖਰਾ, ਇਹ ਵੱਖਰਾ ਸਵਾਲ ਹੈ, ਪਰ ਅੰਦੋਲਨਕਾਰੀਆਂ ਦੇ ਨਾਲ ਨੇ, ਇਹ ਉਹਨਾਂ ਨੇ ਸਾਬਤ ਕਰਤਾ ਸਰਕਾਰ ਦੇ ਖਿਲਾਫ। ਠੀਕ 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 ਹਰਦੀਪ ਸਿੰਘ ਕਿੰਗਰਾ, ਸਰ ਕਿਸਾਨ ਸੰਘਰਸ਼ ਨੂੰ ਢਾਹ ਲੱਗਦੀ ਪਈ ਹੈ ਕਿ ਜਦੋਂ ਸਿਆਸਤ ਦੀ ਗੱਲ ਹੁੰਦੀ ਹੈ ਸਿਆਸਤ ਦਾ ਚੁੱਪ ਕਰਕੇ ਬੈਠ ਜਾਵੇ, ਇਹ ਕਹਿ ਰਹੀ ਹੈ ਬੀਜੇਪੀ?
ਵੀ ਵਿਰੋਧੀ ਸਿਆਸਤ ਬੋਲੇ ਹੀ ਨਾ ਕੇ ਪੀ ਦੇਖੋ ਗੱਲ ਇਹ ਹੈ ਇਹ ਕਿਸਾਨ ਦੀ ਜਿਹੜੇ ਅੰਦੋਲਨ ਆ ਉਹਨੂੰ ਸਿਆਸਤ ਤੋਂ ਵੱਖਰਾ ਕਰਕੇ ਨਹੀਂ ਵੇਖਿਆ ਜਾ ਸਕਦਾ ਕਿਉਂਕਿ ਬੀਜੇਪੀ ਜਿਸ ਪਾਰਟੀ ਨੇ ਇਹ ਫੈਸਲਾ ਕੀਤਾ ਹੈ ਜਾਂ ਇਹ ਫੈਸਲੇ ਲਏ ਹੈ ਜਾਂ ਤਿੰਨੇ ਕਾਨੂੰਨ ਬਣਾਏ ਹੈ ਉਹ ਭਾਰਤ ਦੀ ਇੱਕ ਸਿਆਸੀ ਪਾਰਟੀ ਹੈ ਅਤੇ ਇਸ ਵੇਲੇ ਉਹ ਸੱਤਾ ਦੇ ਉੱਤੇ ਬੈਠੀ ਹੈ। ਅਮਰੀਕਾ ਦੇ ਰਾਸ਼ਟਰਪਤੀ ਰੂਸਵੈਲਟ ਨੇ ਬਹੁਤ ਪਹਿਲਾਂ ਇੱਕ ਵਾਰੀ ਕਿਹਾ ਸੀਗਾ ਕਿ ਸਿਆਸਤ ਦੇ ਵਿੱਚ ਜੋ ਕੁਝ ਵੀ ਹੁੰਦਾ ਹੈ ਉਹ ਆਪੇ ਨਹੀਂ ਹੁੰਦਾ ਉਹਨੂੰ ਕੀਤਾ ਜਾਂਦਾ ਇੱਕ ਸਕੀਮ ਦੇ ਤਹਿਤ ਤੇ ਜਿਹੜੇ ਬੰਦੇ ਸੋਚਦੇ ਹੈ ਕਿ ਆਪੇ ਹੋ ਗਿਆ ਜਾਂ ਗਲਤੀਆਂ ਹੋ ਗਈਆਂ ਜਾਂ ਗਲਤ ਹੋ ਗਿਆ ਉਹਨਾਂ ਨੂੰ ਪਤਾ ਨਹੀਂ ਕਿ ਸਿਆਸਤ ਚੱਲਦੀ ਕਿਵੇਂ ਹੈ। ਸੋ ਬੀਜੇਪੀ ਦੀ ਬੜੀ ਸੋਚੀ ਸਮਝੀ ਚਾਲ ਹੈ ਇਹ ਸਾਰੇ ਸਿਆਸਤਦਾਨਾਂ ਨੂੰ ਸਮਝਣ ਦੀ ਲੋੜ ਹੈ ਕਿ ਭਾਰਤੀ ਜਨਤਾ ਪਾਰਟੀ ਕੀ ਇਸ ਠੇਕ ਤੇ ਲਾ ਰਹੀ ਹੈ ਸਾਰਾ ਕੁਛ ਕੀ ਭਾਰਤੀ ਜਨਤਾ ਪਾਰਟੀ ਭਾਰਤ ਦੀ ਜਨਤਾ ਦੇ ਬਾਰੇ ਇਹ ਅੰਦਾਜ਼ਾ ਲਾਉਣਾ ਚਾਹੁੰਦੀ ਹੈ ਕਿ ਭਾਰਤ ਦੀ ਜਨਤਾ ਧਰਮ ਦੇ ਉੱਤੇ ਕੀ ਸਾਡੇ ਨਾਲ ਖੜੀ ਹੈ ਕਿਸਾਨੀ ਦੇ ਮੁੱਦੇ ਤੋਂ ਉੱਤੇ ਉੱਠ ਕੇ ਇਹ ਅੰਦਾਜ਼ਾ ਉਹ ਸਟੇਟਾਂ ਦੀਆਂ ਇਲੈਕਸ਼ਨਾਂ 'ਚ ਵੀ ਲਾਉਣਾ ਚਾਹੁੰਦੇ ਨੇ ਤੇ 2024 'ਚ ਵੀ ਜੇ ਉਹਨਾਂ ਦਾ ਇਹ ਅੰਦਾਜ਼ਾ ਸਿਰੇ ਚੜ੍ਹ ਗਿਆ ਕਿ ਇਹ ਕਿਸਾਨੀ ਨੂੰ ਛੱਡ ਕੇ ਧਰਮ ਦੀ ਸਿਆਸਤ ਦੇ ਉੱਤੇ ਭਾਰਤ ਸਾਡੇ ਨਾਲ ਖੜਾ ਹੈ ਤੇ ਫਿਰ ਭਾਰਤ ਦੀ ਸਿਆਸਤ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਤਬਦੀਲੀਆਂ ਆਉਣਗੀਆਂ। ਬੈਠੋ ਤੇ ਬੈਠ ਕੇ ਵੇਹਦੇ ਜਾਓ। ਠੀਕ ਹੈ, ਮੈਂ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਪ੍ਰੋਫੈਸਰ ਪੀਐਸ ਭੋਗਲ ਕੋਲੇ ਵੀ ਜਾਣਾ ਤੇ ਹਰਨੇ ਸਿੰਘ ਰਾਓ ਕੋਲ ਵੀ ਜਾਣਾ। ਅਸੀਂ ਪੋਲੀਟੀਕਲ ਟੇਕ ਤਾਂ ਲੈ ਲਿਆ, ਡੈਡਲੌਕ ਨਾਲ ਕਿਸ ਨੂੰ ਲਾਹਾ, ਕੌਣ ਇਹ ਅੰਦੋਲਨ ਲੰਮਾ ਕਰਨਾ ਚਾਹੁੰਦਾ, ਕਿਸ ਨੂੰ ਫਾਇਦਾ ਹੋਵੇਗਾ? ਯੋਗੀ ਤੇ ਮੋਦੀ ਲੜਾਈ ਬਣਾ ਕੇ ਇਸ ਨੂੰ ਪੇਸ਼ ਤਾਂ ਨਹੀਂ ਕੀਤਾ ਜਾ ਰਿਹਾ, UPA ਲਈ ਲੜਾਈ ਬਣਾ ਕੇ ਇਸ ਨੂੰ ਪੇਸ਼ ਤਾਂ ਨਹੀਂ ਕੀਤਾ ਜਾ ਰਿਹਾ ਕਿ ਖੇਤੀ ਕਾਨੂੰਨ ਦਾ ਮੁੱਦਾ ਵਾਕਿਆ ਹੀ ਕਿਸਾਨਾਂ ਨਾਲ ਜੋੜ ਕੇ ਇਹ ਸਿਆਸਤ ਦੇਖਦੀ ਪਈ ਹੈ ਜਾਂ ਸਿਰਫ ਵੋਟ ਬੈਂਕ ਨਾਲ ਜੋੜ ਕੇ ਦੇਖ ਰਹੀ ਹੈ? ਹਰਦੀਪ ਸਿੰਘ ਕਿੰਗਰਾ ਜਿਹੜੀ ਸਟੇਟਮੈਂਟ ਦੇ ਰਿਹਾ ਕਿ ਉਹਦੇ ਵਿੱਚ ਵਜ਼ਨ ਹੈ ਜਾਂ ਨਹੀਂ, ਵਾਪਸ ਆ ਕੇ ਮਿਸਟਰ ਭੋਗਲ ਤੋਂ ਪੁੱਛੂੰਗਾ ਜ਼ਰੂਰ। ਆ ਰਹੇ ਹਾਂ ਜਲਦ। ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਅਸੀਂ ਪੁੱਛ ਰਹੇ ਹਾਂ, ਖੇਤੀ ਕਾਨੂੰਨ ਨੂੰ ਰੱਦ ਨਾ ਕਰਨ ਦਾ ਸਟੈਂਡ ਦੁਹਰਾ ਕੇ ਕੇਂਦਰ ਨੇ ਕਿਸ ਨੂੰ ਕੀ ਸੁਨੇਹਾ ਦਿੱਤਾ? ਹਰਨੇਕ ਸਿੰਘ ਜੀ, ਤੁਹਾਨੂੰ ਕੀ ਸਮਝ ਆ ਰਿਹਾ ਕਿ ਡੈਡਲੌਕ ਨਾਲ ਕਿਸ ਨੂੰ ਲਾਹਾ ਹੋਣ ਜਾ ਰਿਹਾ? ਜੀ, ਕਿੰਨਾ ਲਾਹਾ ਹੁੰਦਾ ਹੈ, ਕਿਹਨੂੰ ਹੁੰਦਾ ਹੈ, ਇਹਦਾ ਅਨੈਲਿਸਿਸ ਅੱਜ ਅਸੀਂ ਪੂਰਾ ਪੂਰਾ ਕਰਨਾ ਚਾਹੀਏ ਤੇ ਮੈਨੂੰ ਲੱਗਦਾ ਵੀ ਇਹ ਅਸੰਭਵ ਹੈ। ਪਰ ਇੱਕ ਗੱਲ ਪੱਕੀ ਹੈ ਕਿ ਤੁਹਾਨੂੰ ਪਤਾ ਹੀ ਹੋਣਾ ਇੱਥੇ ਇੱਕ ਬੀਜੇਪੀ ਦੇ ਵਿੱਚ ਅਡਵਾਨੀ ਨਾਂ ਦੀ ਬੜੀ ਵੱਡੀ ਇੱਕ ਹਸਤੀ ਹੁੰਦੀ ਸੀ ਕਿਸੇ ਟਾਈਮ ਤੇ, ਜਾਰਜ ਫਰਨਾਂਡਿਸ ਹੁੰਦੇ ਸੀ, ਹੋਰ ਕਈ ਵੱਡੇ ਵੱਡੇ ਹਸਤੀਆਂ ਹੁੰਦੀਆਂ ਸੀ ਜਿਹੜੀਆਂ ਅੱਜ ਕੱਲ੍ਹ ਕਦੇ ਦਰਸ਼ਨ ਜਿਨ੍ਹਾਂ ਦੇ ਨਹੀਂ ਹੁੰਦੇ। ਬੀਜੇਪੀ ਦੀ ਮਤਲਬ ਇੱਕ ਆਦਤ ਹੈ ਕਿ ਉਹ ਜਿੰਨੇ ਵੀ ਇਹਨਾਂ ਦੇ ਆਗੂ ਹੈ ਨੇ ਉਹ ਉਹਨਾਂ ਨੂੰ ਨਿਚੋੜਦੀ ਏ, ਜਿੰਨਾ ਵੀ ਉਹਨਾਂ ਦੇ ਵਿੱਚ ਜਿਵੇਂ ਉਹ ਗੰਨਾ ਆਪਾਂ ਪਾਉਣੇ ਆ ਨਾ ਉਹਦੇ ਚ ਘਰਾੜੀ ਚ ਜੋ ਅਸਰ ਹੈਗਾ ਕੱਢ ਕੇ ਤੇ ਮੁੜਕੇ ਸੱਟ ਦਿੰਦੇ ਆ। ਗੱਲ ਅਸਲ ਚ ਆ ਕਿ ਜਿਹੜਾ ਤੁਹਾਡਾ ਸਵਾਲ ਹੈ ਨਾ ਕਿ ਜਿਹੜਾ ਡੈਡ ਲੌਕ ਦੇ ਨਾਲ ਕਿਹੜੀ ਸਿਆਸੀ ਪਾਰਟੀ ਨੂੰ ਤੇ ਕਿੰਨਾ ਹੋ ਰਿਹਾ ਇਹ ਪਤਾ ਨਹੀਂ, ਪਰ ਬੀਜੇਪੀ ਇਸ ਡੈਡ ਲੌਕ ਦੇ ਵਿੱਚੋਂ ਮੋਦੀ ਨੂੰ ਖਸਕਾ ਕੇ ਉਹਦੀ ਜਗ੍ਹਾ ਤੇ ਯੋਗੀ ਨੂੰ ਲਿਆ ਕੇ ਬਿਠਾਉਣਾ ਜ਼ਰੂਰ ਚਾਹੁੰਦੀ ਹੈ, ਇੰਨੀ ਸਮਝ ਸਾਨੂੰ ਜ਼ਰੂਰ ਆ ਗਈ ਹੈ, ਇਹ ਜਦ ਸਾਨੂੰ ਜ਼ਰੂਰ ਪਤਾ ਲੱਗ ਗਿਆ। ਇਹ ਤੁਹਾਨੂੰ ਸਮਝ ਆ ਗਈ ਹੈ ਤੇ ਫਿਰ ਇਹ ਸਮਝ ਦੇ ਵਿਚਾਲੇ ਰਕੇਸ਼ ਟਕੈਤ ਮਮਤਾ ਬੈਨਰਜੀ ਨੂੰ ਮਿਲਣ ਕਿਉਂ ਜਾ ਰਹੇ ਹੈ? ਤੁਹਾਡੇ ਆਪਦੇ ਲੀਡਰ ਸਵਾਲ ਚੁੱਕ ਲੱਗ ਪਏ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਪ੍ਰਚਾਰ ਕਰਨਾ ਸੀ, ਗੱਲ ਖਤਮ ਹੋ ਗਈ, ਹੁਣ ਮੁਲਾਕਾਤਾਂ ਦਾ ਮਤਲਬ ਕੀ ਹੈ? ਤੁਹਾਡੇ ਤੇ ਇਹ ਇਲਜ਼ਾਮ ਲੱਗਣਗੇ ਕਿ ਤੁਸੀਂ ਸਿਆਸਤ ਦੇ ਨਾਲ ਰਲੇ ਹੋਏ ਹੋ, ਤੁਹਾਡੇ ਆਪਦੇ ਲੀਡਰ ਕਹਿ ਰਹੇ ਹੈ। ਹਰਨੇਕ ਸਿੰਘ ਜੀ, ਵੇਖੋ ਜੀ, ਸਿਆਸਤ ਮੈਂ ਅਸੀਂ ਹਮੇਸ਼ਾ ਇਹਨਾਂ ਦੋ ਚੀਜ਼ਾਂ ਨੂੰ ਖੇਡ ਕੇ ਰੱਖਿਆ ਹੈ, ਇੱਕ ਰਾਜਨੀਤੀ ਔਰ ਇੱਕ ਸਿਆਸਤ। ਮੈਨੂੰ ਨਹੀਂ ਪਤਾ ਜੇ ਇਹਦੇ ਤੇ ਡਿਬੇਟ ਹੋ ਜਾਵੇ ਤੇ ਕਿੰਨੀ ਕਿਸ ਤਰ੍ਹਾਂ ਹੋਵੇ, ਪਰ ਅਸੀਂ ਰਾਜਨੀਤੀ ਤੇ ਸਿਆਸਤ ਅਸੀਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹਾਂ ਕਿ ਅਸੀਂ ਸਿਆਸੀ ਲੋਕ ਹਾਂ, ਅਸੀਂ ਸਿਆਸਤ ਕਰਦੇ ਹਾਂ, ਅਸੀਂ ਵੀ ਪੋਲਿਟਿਕਸ ਕਰਦੇ ਹਾਂ। ਜਿੱਥੋਂ ਤੱਕ ਰਕੇਸ਼ ਟਕੈਤ ਦਾ ਸਵਾਲ ਹੈ, ਉਹ ਸੰਯੁਕਤ ਮੋਰਚੇ ਦਾ ਬਸ ਇੱਕ ਹਿੱਸਾ ਪਾ ਰਹੇ, ਸਰਵਹਾਰਾ ਨਹੀਂ ਹੈ ਰਕੇਸ਼ ਟਕੈਤ, ਕੋਈ ਇਸ ਮੋਰਚੇ ਨੂੰ ਚਲਾਉਣ ਵਾਲਾ ਜਾਂ ਉਹ ਸਾਰਾ ਨਹੀਂ, ਇਹਦਾ ਇੱਕ ਹਿੱਸਾ ਪਾ ਰਹੇ। ਉਹਦੀ ਜਿਹੜੀ ਕਿਸੇ ਨਾਲ ਮੁਲਾਕਾਤ ਹੈ ਉਹਦਾ ਉਹਦਾ ਨਿੱਜੀ ਫੈਸਲਾ ਹੈ, ਉਹ ਕਰ ਸਕਦਾ ਹੈ, ਪਰ ਜਿਹੜੇ ਫੈਸਲੇ ਸੰਯੁਕਤ ਮੋਰਚਾ ਕਰੇਗਾ ਉਹਦੇ ਉੱਤੇ ਰਕੇਸ਼ ਟਕੈਤ ਦੀ ਇਸ ਮਮਤਾ ਬੈਨਰਜੀ ਨਾਲ ਕੀਤੀ ਹੋਈ ਮੁਲਾਕਾਤ ਦਾ ਕੋਈ ਅਸਰ ਨਹੀਂ ਹੋਵੇਗਾ। ਹਰਨੇਕ ਸਿੰਘ ਜੀ, ਸਵਾਲ ਇਸ ਕਰਕੇ ਆ ਰਿਹਾ ਹੈ ਕਿ ਉਹਦੇ ਜਦੋਂ ਹੀ ਯੋਗੀ ਦਾ ਨਾਮ ਪੇਸ਼ ਹੋਣ ਲੱਗ ਪਿਆ, ਜਦੋਂ ਬੈਨਰਾਂ ਦੇ ਉੱਤੋਂ ਮੋਦੀ ਦਾ ਨਾਮ ਪਾਸੇ ਹੋਣ ਲੱਗ ਪਿਆ, ਉਦੋਂ ਰਕੇਸ਼ ਟਕੈਤ ਮਮਤਾ ਬੈਨਰਜੀ ਨੂੰ ਮਿਲਦੇ ਪਿਆ? ਸਵਾਲ ਇਸ ਕਰਕੇ ਪੁੱਛਿਆ ਜਾ ਰਿਹਾ, ਇਸ ਕਰਕੇ ਪੁੱਛਿਆ ਜਾ ਰਿਹਾ ਕਿ UP ਦੀ ਇਲੈਕਸ਼ਨ ਦਾ ਰਾਹ ਤਾਂ ਨਹੀਂ ਜਾ ਰਿਹਾ? ਨਹੀਂ, ਮੈਂ ਫਿਰ ਉਹੀ ਗੱਲ ਕਹਿ ਰਿਹਾ ਨਾ ਜੀ, ਵੇਖੋ ਰਕੇਸ਼ ਟਕੈਤ ਦੀ ਜਿਹੜੀ ਮੁਲਾਕਾਤ ਹੈ ਉਹ ਕਦੇ ਵੀ ਜਿਹੜਾ ਸੰਯੁਕਤ ਮੋਰਚੇ ਵੱਲੋਂ ਲਏ ਹੋਏ ਫੈਸਲੇ ਨੇ
वालों जो अगे फैसले ले जाने ने उन्हां दे उत्ते कदे भी प्रभाव नहीं पावेगा जेड़ा रिक्वेस्ट कहे ते ममता बैनर्जी दे जेड़ी मुलाकात है उहदा कोई संबंध ही नहीं हैगा क्योंकि वह साडा हिस्सा है छोटा जिहा बतियां दा छोटा जिहा हिस्सा है। ठीक ठीक पोगल साहब सर तुहानूं की समझ आ रहा डेडलॉक नाल किस नूं लाहा किसानां नूं तां लाहा होना नहीं सर ये तो दिखता पिया कि किसानों को भी लाहा हो जूगा सर मीह चक्कड़ हनेरी तूफान उत्थे बैठे हुए है कदे उन्हां टेंट उड़ जांदे है कदे कोई किसान उत्थे शहीद हो जांदा कदे कोई उत्थे दुख तकलीफ आ रही है उन्होंने तो फायदा होने नहीं जा रहा सर उन्हां दा नुकसान नुकसान हो रहा भुगल साहब ये सियासत है सारी आपकी गिनती मिती सैट करी बैठी है। जाहिर है कि जिहड़े साडे किसान है उन्हां नूं उन्हां दा कोई इंटरस्ट नहीं है जिहड़ा बिल्कुल कोर है उहदा कि ये अंदोलन लंबा चले शायद उन्होंने इस ते तसव्वुर भी नहीं किया होगा हालांकि क्या जरूर उदों भी जाता सी कि असी साल भर पूरा बैठांगे राकेश टिकैत ने भी कहा से असी दिवाली तक बैठांगे और सारा कुछ करांगे जाहिर है उहदा जिहड़ा है किसानां नूं नुकसान है हो रहा है पिछे भी होया जिन्ना चलेगा उन्ना होर भी होएगा लेकिन सवाल यह है कि जदों तक हुण एक पॉइंट ऑफ नो रिटर्न ते सारा संघर्ष पहुंच गया एक्सट्रीम पोजिशन जिहड़ियां लै लईआं गईआं किसानां ने कहा जदों तक साडीआं मंगां नहीं मन्नीआं जाणगीआं असीं वापस नहीं जावांगे इह संघर्ष जारी रहेगा चलदा रहेगा उह वी पिछे नहीं हट सकदे इहदे विच्चों इसे तरह जिहड़ी बीजेपी दी असीं गल करदे आं बार बार पार्टी की जिहड़ा उन्होंने स्टैंस लिया नरेंद्र तोमर ने जिहड़ा स्टैंस लिया पहले दिन तों जिहड़ा उह चल रहा हैगा कि असीं किसान बिलां दे उत्ते कोई डिस्कशन नहीं करनी इहनां नूं वापस नहीं लैणा डिस्कशन नहीं करनी डिस्कशन करन नूं तां तैयार है लेकिन उह कहिंदे जी असीं इहनां नूं वापस नहीं लैणा जिहड़ी 26 जनवरी नूं लास्ट टॉक वी होई सी उहदे च वी उहनां ने कहा सी कि तुसीं 22 जनवरी होई सी भगल साहब 22 जनवरी जी 22 जनवरी नूं सॉरी कि असीं तुसीं इहदे च अमेंडमेंट सुजैस्ट कर सकदे हो होर सारा कुछ कर सकदे हो लेकिन असीं बिल वापस नहीं लैणे तो जिहड़ा हैगा जदों अंदोलन बहुत ज़्यादा लंबा हो जांदा और जदों कंटेंडिंग पार्टीज एक्सट्रीम पोजिशन लै जांदियां फिर वो एक स्थिति जी बड़ी कॉम्प्लीकेटड हो जाती फिर ये एक धिर नुकसान होंगे दूसरी धिर जो फायदा होंगे उस स्ट्रगल एंड रिजल्ट की होंगे वो ही जाके पता लगता है। फिलहाल किसानों नुकसान होंगे नजर आ रहा जिस तरह तुम्हें क्या लेकिन जो पोलीटल पार्टीज है उन्होंने जोड़ा है बैठे बिठाए एक बहुत जबरदस्त जरा प्लेटफॉर्म मिल रहा है एक बड़ा जबरदस्त माहौल मिल रहा है अपनी गल पोलिटिसाइज कर बीजेपी कहती है कि मोदी फोन कॉल दूर ने प्रधानमंत्री साहब तो मोदी साहब ने चिट्ठी लिखी है किसानों ने सर उसका जवाब तो अजे दिता नहीं गया फोन कॉल कहते दूर है ये समझ नहीं आई सर स्थिति। देखो इस तरह है कि एक उन्होंने जोड़ा है एक्चुअल पोस्चर है एक पब्लिक पोस्चर है पब्लिक पोस्चर भी उन्होंने कहना क्योंकि बार बार जो डिफरेंट कॉर्नर तो यह डिमांड उठती है कि किसानों गलबात दोबारा शुरू की जाए किसानों की गल सुनी जाए वो दिल्ली दरूहों पर बैठे है बॉर्डर पर बैठे है फिर फेस सेविंग उन्होंने कहना चाहता कि हाँ हम तो अवेलेबल है प्राइम मिनिस्टर इज ओनली एक टेलीफोन कॉल अवे या नरेंद्र तोमर कहता कि बात हो सकती है तो उन्होंने एक जड़ा हैगा वो पब्लिक फेस जड़ा उस तरह का कर दे लेकिन सच्चाई ये है कि वो बिल्कुल भी जड़ा हैगा इस इशू दे उत्ते जिस तरह नरेंद्र तोमर ने कहा कि असी ये बिल वापस नहीं लेने जबकि किसानों की जड़ी शुरू दिन तो डिमांड है कि ये बिल वापस ले जान तो कोई मिडल पाथ का कोई रस्ता नजर नहीं आ रहा इस करके डेडलॉक बनया हुआ इस मोदी ते योगी की लड़ाई मन के असी इस चर्चा अगे वधाईए जां ये भी एक पोलिटिकल स्ट्रैटजी है कि इस डिबेट नूं उधर उलझा दो किसानां दा मुद्दा भुल जाओ नहीं मेरा नहीं ख्याल कि मोदी ते योगी वाला जड़ा पैराडाइम इमर्ज हो रही है वो इस नूं जड़ा हैगा किसी होर पासे नूं ले जाएगी ये मुद्दा जड़ा हैगा इहदा अपना फोकस बनया होया ये बनया ही रहेगा मोदी और योगी वाला जड़ा हैगा वो एक अजे तक भी हाइपोथेटिकल सिचुएशन हैगी है उसका असी उहनूं अजे तक उहना सीरीयस इस ते इंपैक्ट उहदा मैनूं नहीं लगता किसी तरह पएगा। ठीक ठीक है कुलदीप धालीवाल तुहाडी आपदी बीजेपी है जिहड़ी स्टेट दी वह इकाई आपस में भिड़ी जा रही है इहदा मतलब हाईकमान तुहाड़ी सुनदी नहीं जां मसला यह हैगा कि हाईकमान के नेड़े मिस्टर जियानी ते गरेवाल हो गए बाकियों नूं मौका मिलिया नहीं बाकियों नूं पुछिया नहीं तो उन्होंने गुमराह करता जियानी साहब ते गरेवाल साहब ते इल्जाम ला रही है तुहाड़ी आपदी बीजेपी धालीवाल साहब। नहीं देखो मैं तुहानूं एक गल दसनी चाहुंदा के पी के हुण भावें मैं लै लो मैं कह दिंदा मेरे वल्लों भी यह हैगा मैं हमेशा किसान कदे भी मैं संयुक्त किसान मोर्चे के खिलाफ कोई बयान नहीं दिता हमेशा सोल्यूशन की गल कर रहा और हमेशा यह कहना कि मसला छेती हल होना चाहिए तो पार्टियां दे विच इदां दीआं दो एक धिर हुंदी है जिहड़ी उस तरीके नाल चलदी है एक धिर हुंदी है जिहड़ी नरम रुख भी करदी है वह सारियां पार्टियां है उहदा मतलब कोई यह नहीं हैगा कोई विरोध है जां कोई जबरदस्त जां कोई बदावत उठी हुई है मतलब भारतीय जनता पार्टी महासचिव बहुत ज्यादा सीनियर आदमी है और उन्होंने मैं वर्ड तुहाडे हुणे तुसीं चलाए सी मैं सुन रहा सी तो नैचुरली सारे आपां पंजाबी हैं जदों किसी पंजाबी ते तकलीफ आउंदी है किसी किसान जिहड़े अपने उत्थे भैण भरा बैठे है
खिलाफ बोल रहा कोई गल नहीं है मेरे मेरी भी गल हुई है जोशी नाल भी गल हुई है मास्टर जी नाल भी गल हुई है तो एक धरा जिहड़ा नरम धरा जरूर हुंदा है किसी भी पार्टी दे विच जिहड़ा चाहुंदा चाहुंदा हुंदा है गरेवाल साहब ते तुहाडी आपदी बीजेपी नूं भरोसा नहीं हैगा मैं तां सवाल ये कर रहा नहीं कोई सारिआं नूं भरोसा कोई बेभरोसेगी वाली कोई गल नहीं सारे मिलजुल के काम कर रहे हैं जरूर जो कोई बंदा एक अगे होके काम करता है कितने जो गलबात करन च या काम करन च कोई कमी रह जाए तो परिवार च हर एक नूं इह जिम ओह हुंदा है कि उहदे ते गल आपदी रख सके और खास तौर पर भारतीय जनता पार्टी तो स्वयं सेवकों की पार्टी है इतने तो असं तो जाके प्रधानमंत्री जी ने भी सीधा क्वेश्चन कर सकते हैं ये जिहड़ियां दूजियां पुश्त पनाई ते रजवाड़ा शाही पार्टियां ना उत्थे नहीं कोई कह सकदा धारीवाल साहब शायद भुल गए ज्ञानी साहब जो चेयरमैन बनाया गया सीगा तुहाडी इस कमेटी की अठ मैंबरी की उदो उन्होंने भी गलबात करने सद्या नहीं गया सीगा वो फिर तड़प तड़प के उत्थे गए तुसी कहने स्वय समका असी तो साड़ी तो सुनी जाती है सानू तो बुलाया जाता तुसी भुल गए लगता ਪੋਕਾ ਸਾਹਿਬ ਕੁਝ ਕਹਿਣਾ ਚਾਹ ਰਹੇ ਸੀਗੇ ਕੇਪੀ ਜੀ ਤੁਹਾਨੂੰ ਉਦੋਂ ਵੀ ਉਦੋਂ ਵੀ ਤੁਹਾਡੇ ਯਾਦ ਹੋਣਾ ਕਿ ਜਿਆਣੀ ਜੀ ਸਿੱਧੇ ਤੌਰ ਤੇ ਗਏ ਔਰ ਉਹਨਾਂ ਨੇ ਆਪਦੀ ਗੱਲ ਖੋਲ ਕੇ ਬਿਲਕੁਲ ਠੀਕ ਹੈ ਸਰ ਮੈਨੂੰ ਪਤਾ ਜੀ ਧਾਰੀਵਾਲ ਸਾਹਿਬ ਮੈਂ ਪਾਰਟੀ ਨੇ ਕੋਈ ਧਾਰੀਵਾਲ ਸਾਹਿਬ ਠੀਕ ਕਹਿ ਰਹੇ ਤੁਸੀਂ ਜਾਂ ਦੂਜਾ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲੱਗ ਸਕਿਆ ਹਾਂ ਪੋਕਾ ਸਾਹਿਬ ਬੋਲ ਰਹੇ ਸੀ ਕੁਝ ਕੇਪੀ ਜੀ ਜਿਹੜੀ ਧਾਰੀਵਾਲ ਸਾਹਿਬ ਗੱਲ ਕਹਿ ਰਹੇ ਹੈਗੇ ਆ ਠੀਕ ਹੈ ਉਹ ਪਾਰਟੀ ਦੀ ਆਪਣੇ ਉਹਨਾਂ ਦੀ ਲਿਮਿਟੇਸ਼ਨਸ ਹੈਗੀਆਂ ਲੇਕਿਨ ਇਸ ਵੇਲੇ ਬੀਜੇਪੀ ਦੇ ਵਿੱਚ ਇੱਕ ਅਨਪ੍ਰੈਸੀਡੈਂਟਡ ਜਿਸ ਤਰ੍ਹਾਂ ਪਹਿਲਾਂ ਨਹੀਂ ਇਸ ਤਰ੍ਹਾਂ ਦਾ ਪੰਜਾਬ ਬੀਜੇਪੀ 'ਚ ਕਦੇ ਡਿਫਰੈਂਸ ਆਫ ਓਪੀਨੀਅਨ ਨਜ਼ਰ ਆਇਆ ਸੀ ਜਿਸ ਤਰੀਕੇ ਨਾਲ ਅਨਿਲ ਜੋਸ਼ੀ ਮਾਸਟਰ ਮੋਹਨ ਲਾਲ ਔਰ ਕੁਛ ਇੱਕ ਨੇਤਾ ਜਿਹੜੇ ਹੋਰ ਬੋਲ ਰਹੇ ਔਰ ਉਹ ਮੇਰੀ ਆਪਣੀ ਇਤਲਾਹ ਹੈਗੀ ਹੈ ਔਰ ਕਨਫਰਮਡ ਹੈ ਆਪਣੀ ਇਤਲਾਹ ਮੇਰੇ ਮੈਂ ਕੁਛ ਚੀਜ਼ਾਂ ਦਾ ਪ੍ਰੀਵੀ ਹੈ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਵੀ ਉਹ ਇਨ ਟੱਚ ਹੈਗੇ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਪੋਲੀਟਿਕਸ ਹੈ ਉਹ ਇੱਕ ਨਵੀਂ ਜਿਹੜੀ ਹੈਗੀ ਕਰਵਟ ਲੈ ਰਹੀ ਹੈ ਆਪਾਂ ਦੇਖ ਰਹੇ ਹਾਂ ਕਿ ਅਕਾਲੀ ਦਲ ਦਾ ਬਹੁਜਨ ਸਮਾਜ ਪਾਰਟੀ ਨਾਲ ਇਲੈਕਟੋਰਲ ਅਲਾਇੰਸ ਜਿਹੜਾ ਹੈਗਾ ਉਹ ਹੋ ਰਿਹਾ ਹੈਗਾ ਸੋ ਇਸ ਕਰਕੇ ਅਕਾਲੀ ਦਲ ਨੂੰ ਜਿਹੜਾ ਹੈਗਾ ਉਹ ਕੁਛ ਚਿਹਰਿਆਂ ਦੀ ਉਹਨਾਂ ਨੂੰ ਵੀ ਲੋੜ ਹੈਗੀ ਹੈ ਕੁਛ ਉੱਥੋਂ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਪਤਾ ਹੈ ਪੰਜਾਬ ਜਿਹੜਾ ਹੈਗਾ ਪੋਲੀਟੀਕਲ ਫਿਊਚਰ ਬੀਜੇਪੀ ਦਾ ਕੀ ਹੈਗਾ ਸੋ ਇੱਕ ਐਂਗਲ ਇਸ ਤੋਂ ਵੀ ਦੇਖਿਆ ਜਾਣਾ ਚਾਹੀਦਾ ਠੀਕ ਬਾਕੀ ਜਿਹੜਾ ਮੈਂ ਦੇਖ ਲਿਆ ਸਰ ਐਂਗਲ ਸਮਝ ਲਿਆ ਵੀ ਸਿਆਸਤ ਨੇ ਆਪਦੀ ਗਿਣਤੀ ਮਿਣਤੀ ਕਰਨੀ ਹੈ ਕਿਸਾਨਾਂ ਦੀ ਕਿਸੇ ਨੇ ਨਹੀਂ ਸੁਣਨੀ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ ਬ੍ਰੇਕ ਲੈ ਕੇ ਵਾਪਸ ਆਵਾਂਗੇ ਕਿਸਾਨ ਸੰਘਰਸ਼ ਹੈ ਖੇਤੀ ਕਾਨੂੰਨਾਂ 'ਤੇ ਸਟੈਂਡ ਹੈ ਇਸ ਵਿਚਾਲੇ ਡੈਡ ਲੋਕ ਹੈ ਇਸ ਡੈਡ ਲੋਕ ਦੇ ਵਿਚਾਲੇ ਸਿਆਸਤ ਆਪਦੀ ਗਿਣਤੀ ਮਿਣਤੀ ਆਪਣੀਆਂ ਗੋਟੀਆਂ ਫਿੱਟ ਕਰੀ ਜਾਂਦੀਆਂ ਅਤੇ ਕਿਸਾਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਹੈ ਕਿਸਾਨ ਸੰਘਰਸ਼ ਆ ਜਿਹੜਾ ਇਸ ਵੇਲੇ ਕਿਹੜੇ ਰਾਹ 'ਤੇ ਖੜਾ ਹੈ ਕਿਸਾਨ ਸੰਘਰਸ਼ ਕਿਤੇ ਨੀਵਾਂ ਤਾਂ ਨਹੀਂ ਹੋ ਗਿਆ ਕਿਸਾਨ ਸੰਘਰਸ਼ ਦੇ ਵਿੱਚ ਜਿਹੜੀ ਹੁਣ ਭੀੜ ਇਕੱਠੀ ਕੀਤੀ ਜਾ ਰਹੀ ਹੈ ਕਿ ਇਹ ਪਹਿਲਾਂ ਇਕੱਠੀ ਕੀਤੀ ਜਾਣੀ ਚਾਹੀਦੀ ਸੀ ਬਹੁਤ ਸਾਰੇ ਸਵਾਲ ਹੈ ਕਿਸਾਨਾਂ 'ਤੇ ਵੀ ਵਾਪਸ ਆ ਰਹੇ ਹੈ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਇੱਕੋ ਪੁੱਛ ਰਿਹਾ ਸੀ ਖੇਤੀ ਕਾਨੂੰਨ ਰੱਦ ਨਾ ਕਰਨ ਦਾ ਸਟੈਂਡ ਤੋਂ ਹਰਾ ਕੇ ਕੇਂਦਰ ਨੇ ਕਿਸ ਨੂੰ ਕੀ ਸੁਨੇਹਾ ਦਿੱਤਾ ਡੈਡਲੋਕ ਨਾਲ ਕਿਸ ਨੂੰ ਲਾਹਾ ਅਸੀਂ ਸਵਾਲ ਇਹੀ ਕਰ ਰਹੇ ਹਾਂ ਅਤੇ ਇਸ ਸਵਾਲ ਦੇ ਵਿਚਾਲੇ ਲਾਹਾ ਕਿਹਨੂੰ ਕਿਹਨੂੰ ਮਿਲਣ ਜਾ ਰਿਹਾ ਕਿਹੜੇ ਕਿਹੜੇ ਆਪਦੀ ਗੋਟੀਆਂ ਸੈੱਟ ਕਰ ਰਿਹਾ ਉਹ ਇਕੱਲੀ ਇਕੱਲੀ ਗੱਲ ਇਸ ਡਿਬੇਟ ਦੇ ਵਿੱਚ ਕਲੀਅਰ ਹੋ ਜੂਗੀ ਹਰਨੇਕ ਸਿੰਘ ਜੀ ਤੁਸੀਂ ਸੰਘਰਸ਼ ਹੈ ਜਿਹੜਾ ਉਸ ਨੂੰ ਉਹ ਰੂਪ ਨਹੀਂ ਦੇ ਸਕੇ ਜਿਹੜਾ ਰੂਪ ਹੈ ਤੁਹਾਨੂੰ ਦੇਣਾ ਚਾਹੀਦਾ ਸੀਗਾ ਤੁਹਾਡੇ 'ਤੇ ਵਾਰ ਵਾਰ ਇਹ ਇਲਜ਼ਾਮ ਵੀ ਲੱਗਦੇ ਪਏ ਆ ਕਿ ਕਿਸਾਨ ਹੁਣ ਠੰਡੇ ਹੋ ਕੇ ਬਹਿ ਗਏ ਆ ਸਿਰਫ ਇੱਕ ਇਕੱਠ ਦਿਖਾਉਣਾ ਹੀ ਸੰਘਰਸ਼ ਦੀ ਰੂਪ ਰੇਖਾ ਨਹੀਂ ਕੋਈ ਪ੍ਰੋਗਰਾਮ ਦੇਣਾ ਵੀ ਹੁੰਦਾ ਹਰਨੇਕ ਸਿੰਘ ਜੀ ਦੇਖੋ ਜੀ ਕੇਪੀ ਇੱਕ ਤਾਂ ਗੱਲ ਜਿਹੜਾ ਸਵਾਲ ਤੁਸੀਂ ਮੈਂ ਸੌਰੀ ਇਹਨਾਂ ਦਾ ਨਾਮ ਭੁੱਲ ਜਾਣਾ ਸਾਡੇ ਪੈਨਲ 'ਚ ਸਾਥੀ ਬੈਠੇ ਹੋਏ ਨੇ ਕੁਲਦੀਪ ਧਾਲੀਵਾਲ ਨੇ ਬੀਜੇਪੀ ਤੋਂ ਤੇ ਭੋਗਲ ਸਾਹਿਬ ਨੇ ਪੋਲੀਟੀਕਲ ਐਨਲਿਸਟ ਭੋਗਲ ਸਾਹਿਬ ਹਾਂਜੀ ਭੋਗਲ ਸਾਹਿਬ ਜਿਹੜਾ ਇੱਕ ਸਵਾਲ ਹੈ ਕਿ ਬੀਜੇਪੀ ਨੂੰ ਫਾਇਦਾ ਕੀ ਹੋ ਰਿਹਾ ਹੈ ਬੀਜੇਪੀ ਨੂੰ ਫਾਇਦਾ ਕੀ ਹੋ ਰਿਹਾ ਉਹਨਾਂ ਦਾ ਆਪਦੀ ਸਮੱਸਿਆਵਾਂ ਨੂੰ ਉਹ ਪੜਤਾਲ ਕਰ ਲੈਣਗੇ ਦੂਜੇ ਪਾਸੇ ਆ ਕਿ ਕਿਸਾਨ ਮੋਰਚੇ ਨੂੰ ਨੁਕਸਾਨ ਕੀ ਹੋ ਰਿਹਾ ਜਿੱਥੋਂ ਤੱਕ ਇਹ ਸੱਚੀ ਗੱਲ ਹੈ ਕਿ ਕਿਸਾਨ ਮੋਰਚੇ ਨੂੰ ਨੁਕਸਾਨ ਕਿਸੇ ਕਿਸਮ ਦਾ ਕੋਈ ਨਹੀਂ ਹੋ ਰਿਹਾ ਵਜ੍ਹਾ ਕੀ ਹੈ ਵਜ੍ਹਾ ਇਹ ਆ ਕਿ ਇਹ ਅਸੀਂ ਆਪਦੀ ਇੱਕ ਨਾਕਾਮੀ ਆਪਦੇ ਆਪ 'ਚ ਇੱਕ ਨੁਕਸ ਕੱਢਣੇ ਆ ਕਿ ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਵਾਸਤੇ ਇੰਨੀ ਵੱਡੀ ਜੱਦੋ ਜਹਿਦ ਦੀ ਜਦੋਂ ਲੋੜ ਸੀ
ਜਦੋਂ ਕਿਸਾਨੀ ਦੀਆਂ ਮੰਗਾਂ ਇੰਨੀਆਂ ਪ੍ਰਬਲ ਸੀ ਕਿ ਜਿਨ੍ਹਾਂ ਵਾਸਤੇ ਇੰਨੀ ਲੋੜ ਸੀ ਸਟਰਗਲ ਦੀ, ਅਸੀਂ ਉਦੋਂ ਉਹਨੂੰ ਉਨੀ ਤੀਵਰਤਾ ਦੇ ਨਾਲ ਉਸ ਗੱਲ ਨੂੰ ਲੋਕਾਂ ਦੇ ਵਿੱਚ ਲਿਜਾ ਨਹੀਂ ਪਾਏ, ਸਾਡੀ ਕਿਤੇ ਨਾ ਸਮਝੀ ਸੀ। ਇਹ ਜਿੰਨਾ ਸੰਘਰਸ਼ ਲੰਮਾ ਚੱਲਿਆ ਹੈ ਤੇ ਜੋ ਬੀਜੇਪੀ ਨੇ ਕੀ ਕੱਟਣਾ ਉਹਨਾਂ ਦੀ ਆਪਦੀ ਮਤਲਬ ਸਟ੍ਰੈਟਜੀ, ਉਹਨਾਂ ਦਾ ਆਪਦਾ ਮਸਲਾ ਹੈ। ਦੂਜੇ ਪਾਸੇ ਸਾਡੇ ਲਈ ਵੀ ਕਿ ਅਸੀਂ ਇਹਦੇ ਵਿੱਚੋਂ ਕੀ ਖੱਟਣਾ ਹੈ, ਅਸੀਂ ਇਹਦੇ ਵਿੱਚੋਂ ਜੋ ਖੱਟਿਆ ਹੈ ਕਿ ਪਿਛਲੇ ਸਮੇਂ ਦੇ ਵਿੱਚ ਸਾਡਾ ਪੰਜਾਬ ਦੇ ਵਿੱਚ, ਜੇ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਗੱਲ ਕਰਾਂ, ਪੂਰੇ ਪੰਜਾਬ ਦੇ ਵਿੱਚ ਐਸਾ ਕੋਈ ਜ਼ਿਲ੍ਹਾ ਨਹੀਂ ਰਹਿ ਗਿਆ ਜਿਹਦੇ ਵਿੱਚ ਸਾਡਾ ਕੰਮ ਸ਼ੁਰੂ ਨਾ ਹੋਇਆ ਹੋਵੇ। ਮੈਂ ਕੋਈ ਆਪਦੀ ਐਡਵਰਟਾਈਜਮੈਂਟ ਵਾਸਤੇ ਨਹੀਂ, ਮੈਂ ਹਰ ਜਥੇਬੰਦੀ ਦੀ ਗੱਲ ਕਰਾਂਗਾ ਕਿ ਹਰ ਜਥੇਬੰਦੀ ਦਾ ਹਰ ਜ਼ਿਲ੍ਹੇ ਦੇ ਵਿੱਚ ਕੰਮ ਹੈ, ਹਰ ਬਲਾਕ ਦੇ ਵਿੱਚ ਕੰਮ ਹੈ, ਔਰ ਇੰਨੇ ਸੁਚੱਜੇ ਸਾਨੂੰ ਜ਼ਿਲ੍ਹਿਆਂ ਦੇ ਤੇ ਬਲਾਕਾਂ ਦੇ ਨਵੇਂ ਲੀਡਰ ਮਿਲੇ ਨੇ, ਨਵੀਂ ਲੀਡਰਸ਼ਿਪ ਮਿਲੀ ਹੈ ਜਿਹਨੇ ਸਾਨੂੰ ਇੱਕ ਆਸ ਬਣਾਤੀ ਹੈ ਕਿ ਇਹ ਸੰਘਰਸ਼ ਅਸੀਂ ਅੱਜ ਜਿੱਤਣੇ ਆ ਜਾਂ 2 ਸਾਲ ਬਾਅਦ ਜਿੱਤਣੇ ਆ। ਉਹਦੇ ਤੋਂ ਬਾਅਦ ਜਿਹੜੀਆਂ ਕਿਸਾਨੀ ਲਈ ਲੜੀਆਂ ਜਾਣ ਵਾਲੀਆਂ ਲੜਾਈਆਂ ਨੇ, ਉਹਨਾਂ ਦੀ ਰੂਪ ਰੇਖਾ ਜਿਹੜੀ ਹੋਵੇਗੀ, ਸੱਚੀ ਮੁੱਚੀ ਕਿਸੇ ਵੀ ਪਾਰਟੀ ਨੇ ਉਹਦਾ ਤਸੱਵਰ ਨਹੀਂ ਕੀਤਾ ਹੋਣਾ ਕਿ ਉਹ ਐਸੀ ਹੋਵੇਗੀ। ਦੇਖੋ ਇਹ ਸਾਨੂੰ ਇੰਨੀ ਸਾਡਾ ਸਬਰ ਸੰਤੋਖ ਤੇ ਹਯਾ, ਇੰਨੀ ਸਾਡੀ ਨੀਤੀ ਤੇ ਨੀਅਤ ਸਾਫ ਹੈ ਕਿ ਅਸੀਂ ਇਹ ਗੱਲ ਸਮਝਦੇ ਹਾਂ ਕਿ ਇਹਦੇ ਵਿੱਚ ਪੜਾਅ ਦੇ ਵਿੱਚ ਊਚ ਨੀਚ ਆਉਣੇ ਨੇ। ਹੁਣ ਝੋਨਾ ਲੱਗਣਾ, ਝੋਨੇ ਦੇ ਸਮੇਂ ਤੇ ਅੱਜ ਜਿੰਨੀ ਗਿਣਤੀ ਹੈ ਤੂੰ 20 ਘੱਟ ਸਕਦੀ ਹੈ, ਬਹੁਤ ਜਿਹੜਾ ਡਾਊਨਫਾਲ ਦਾ ਜੀ ਜੀ। ਹਰਨੇਕ ਸਿੰਘ ਜੀ ਮੈਂ ਵਾਪਸ ਆ ਜਾਊਂਗਾ ਤੁਹਾਡੇ ਕੋਲ, ਹਰਨੇਕ ਸਿੰਘ ਜੀ ਵਾਪਸ ਆ ਜਾਊਂਗਾ, ਵਾਪਸ ਆ ਜਾਊਂਗਾ। ਹਰਦੀਪ ਸਿੰਘ ਇੰਗਰਾ ਸਰ, ਤੁਹਾਨੂੰ ਲੱਗਦਾ ਕਿ ਕਿਸਾਨ ਸੰਘਰਸ਼ ਆ ਜਿਹੜਾ ਜਿਹੜੀ ਪੀਕ ਤੇ ਖੜਾ ਸੀਗਾ 22 ਜਨਵਰੀ ਤੋਂ ਪਹਿਲਾਂ ਤੱਕ, ਮੈਂ 26 ਜਨਵਰੀ ਵੀ ਵਿੱਚ ਐਡ ਕਰਨਾ, 26 ਜਨਵਰੀ ਤੱਕ ਜਿਹੜੀ ਪੀਕ ਤੇ ਖੜਾ ਸੀਗਾ, ਅੱਜ ਉਸ ਪੀਕ ਤੇ ਨਹੀਂ ਹੈਗਾ? ਦੇਖੋ ਕੈਪੀ, ਜਦੋਂ ਕੋਈ ਵੀ ਹਲਚਲ ਹੁੰਦੀ ਹੈ ਨਾ ਕਿਸੇ ਵੀ ਚੀਜ਼ ਦੇ ਵਿੱਚ, ਚਾਹੇ ਕੁਦਰਤੀ ਹਲਚਲ ਲੈ ਲਓ, ਚਾਹੇ ਉਹ ਸਮਾਜਿਕ ਹਲਚਲ ਲੈ ਲਓ, ਚਾਹੇ ਉਹ ਅੰਦੋਲਨ ਲੈ ਲਓ, ਉਹ ਜਦੋਂ ਕੋਈ ਬਹੁਤਾ ਲੰਮਾ ਚੱਲਦਾ ਹੈ ਤਾਂ ਉਹਦੇ 'ਚ ਵੇਵਸ ਆਉਂਦੀਆਂ, ਵੇਵਸ ਆਉਂਦੀਆਂ, ਕਦੇ ਉੱਚੀ ਹੋ ਗਈ, ਕਦੇ ਨੀਵੀਂ ਹੋ ਗਈ, ਕਦੇ ਉੱਚੀ ਹੋ ਗਈ, ਕਦੇ ਨੀਵੀਂ ਹੋ ਗਈ। ਇਸੇ ਤਰ੍ਹਾਂ ਜੇ ਕਿਸਾਨ ਅੰਦੋਲਨ, ਜਿਵੇਂ ਹਰਨੇਕ ਸਿੰਘ ਹੋਰਾਂ ਨੇ ਕਿਹਾ ਵੀ 2 ਸਾਲ ਚੱਲੇਗਾ, ਮੈਂ ਮੰਨਦਾ ਇਸ ਗੱਲ ਦਾ ਕਿ ਕਿਸਾਨ ਅੰਦੋਲਨ 2 ਸਾਲ ਚੱਲ ਕੇ ਇਹਨਾਂ ਕਿਸਾਨੀ ਜਥੇਬੰਦੀਆਂ ਦੀਆਂ ਆਰਗੇਨਾਈਜੇਸ਼ਨ ਸਟਰਕਚਰ ਜਿਹੜੀ ਉਹ ਤਕੜੀ ਹੋ ਜੂਗੀ, ਹੋ ਸਕਦਾ ਪੋਲੀਟੀਕਲ ਸ਼ੇਪ ਵੀ ਲੈ ਲੈਣ ਕੋਈ, ਇਹ ਹੋ ਸਕਦਾ ਪੋਲਿਟਿਕਸ 'ਚ ਆ ਜਾਣ, ਪਰ ਉਹਦਾ ਕਿਸਾਨੀ ਨੂੰ ਕੀ ਫਾਇਦਾ ਹੋਏਗਾ, ਇਹ ਇੱਕ ਵੱਡਾ ਸਵਾਲੀਆ ਚਿੰਨ੍ਹ ਹੈ। ਦੈਟ ਇਜ਼ ਦ ਪੁਆਇੰਟ, ਕਿਸਾਨੀ ਨੂੰ ਫਾਇਦਾ ਹੋਣਾ ਤੇ ਕਿਸਾਨ ਜਥੇਬੰਦੀਆਂ ਨੂੰ ਫਾਇਦਾ ਹੋਣਾ, ਇਹ ਦੋਨਾਂ ਨੂੰ ਵੀ ਅੱਡ ਅੱਡ ਕਰਕੇ ਵੇਖਣਾ ਪਏਗਾ ਸਾਨੂੰ। ਜੋ ਹਰਨੇਕ ਸਿੰਘ ਹੋਰਾਂ ਨੇ ਗੱਲ ਕੀਤੀ ਹੈ, ਇਹ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਹੈ, ਕਿਸਾਨੀ ਦਾ ਇਹਨਾਂ ਨੇ ਕਿਸੇ ਨੇ ਸਲਾਹਿਆ ਸਰੋਂ ਦਾ ਭਾਅ ਕਿੰਨਾ ਵਧੀਆ ਮਿਲ ਰਿਹਾ, ਕਿਉਂ ਮਿਲਿਆ, ਕਿਉਂਕਿ ਸਰੋਂ ਦੇ ਵਿੱਚ ਮਿਲਾਵਟ ਹੁੰਦੀ ਸੀਗੀ ਪਾਮ ਆਇਲ ਦੀ, ਪਾਮ ਆਇਲ ਆਉਂਦਾ ਸੀ ਮਲੇਸ਼ੀਆ ਤੋਂ, ਮਲੇਸ਼ੀਆ ਨਾਲ ਸਾਡੇ ਸੰਬੰਧ ਐਡੇ ਚੰਗੇ ਨਹੀਂ ਰਹੇ, ਅਸੀਂ ਪਾਮ ਆਇਲ ਬੰਦ ਕਰਨ ਦੇ ਵਾਸਤੇ ਸਰੋਂ 'ਚ ਮਿਲਾਵਟ ਬੰਦ ਕਰ ਦਿੱਤੀ, ਜਦੋਂ ਸਰੋਂ 'ਚ ਮਿਲਾਵਟ ਬੰਦ ਕਰਨ ਦਾ ਹੁਕਮ ਹੋ ਗਿਆ, ਸਰੋਂ ਦਾ ਭਾਅ ਵੱਧ ਗਿਆ। ਕਿਸੇ ਕਿਸਾਨ ਜਥੇਬੰਦੀ ਨੇ ਸਲਾਹਿਆ ਨਹੀਂ ਕਿ ਸਰੋਂ ਜਿਹੜੀ ਹੈ ਇਸ ਵੇਲੇ ਬਹੁਤ ਫਾਇਦੇਮੰਦ ਹੈ। ਠੀਕ, ਇਹ ਗੱਲਾਂ ਜਿਹੜੀਆਂ ਨੇ ਕਿਸਾਨੀ ਆਪਦੀ ਥਾਂ ਤੇ ਤੇ ਕਿਸਾਨ ਸੰਘਰਸ਼ ਆਪਦੇ ਥਾਂ ਤੇ ਹੈ। ਹਰ ਗੱਲ ਜਿਹੜੀ ਹੈ ਤੁਸੀਂ ਦੇਖੋ, ਜਦੋਂ ਕਿਸੇ ਨੂੰ ਅਲਟੀਮੇਟਲੀ ਪੋਲੀਟੀਸਾਈਜ਼ ਹੋਣਾ ਇਸ ਸੰਘਰਸ਼ ਨੇ, ਉਹ ਕਦੋਂ ਹੋ ਜੇ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ। ਠੀਕ ਹੈ ਸਰ, ਤੁਸੀਂ ਆਪਣਾ ਆਰਗੂਮੈਂਟ ਰੱਖਤਾ। ਹਾਂਜੀ ਹਰਨੇਕ ਸਿੰਘ ਜੀ ਬੋਲੋ। ਦੇਖੋ ਜੀ, ਇਹ ਆਪਣਾ ਕਿੰਗਰਾ ਸਾਹਿਬ ਕਹਿ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਦਾ ਫਾਇਦਾ ਕਿੰਨਾ ਹੈ ਤੇ ਕਿਸਾਨੀ ਨੂੰ ਉਹਦਾ ਕਿੰਨਾ ਫਾਇਦਾ ਮਿਲੇਗਾ। ਮੈਨੂੰ ਲੱਗਦਾ ਇਹ ਗੱਲ ਬਿਲਕੁਲ ਵੀ ਵਾਜਬ ਨਹੀਂ, ਇਹਨੂੰ ਇੱਕ ਦੂਜੀ ਤੋਂ ਨਖੇੜ ਕੇ ਦੇਖਿਆ ਹੀ ਨਹੀਂ ਜਾ ਸਕਦਾ। ਫਾਇਦਾ ਸ਼ਬਦ ਜਦੋਂ ਅਸੀਂ ਵਰਤਨੇ ਆ ਤਾਂ ਫਾਇਦਾ ਸ਼ਬਦ ਦਾ ਮੇਰਾ ਖਿਆਲ ਪੰਜਾਬੀ ਡੈਫੀਨੇਸ਼ਨ ਇਹ ਆ ਕਿ ਜਿਸ ਚੀਜ਼ ਲਈ ਤੁਸੀਂ ਕੰਮ ਕਰ ਰਹੇ ਹੋ ਉਹ ਤੁਸੀਂ ਕੀ ਹਾਸਲ ਕਰ ਰਹੇ ਹੋ। ਤਾਂ ਅੱਜ ਜਿਹੜੀਆਂ ਪੰਜਾਬ ਦੇ ਵਿੱਚ ਵਿਚਰਨ ਵਾਲੀਆਂ ਕਿਸਾਨ ਜਥੇਬੰਦੀਆਂ ਨੇ, ਕਿਸਾਨ ਬਜਾਏ ਇੱਕ ਰੁਦੂ ਸਿੰਘ ਮਾਨਸਾਹਰਾ ਵਾਲੀ ਹੈ ਜਿਹੜੀ ਪੰਜਾਬ, ਉਹਦੇ ਤੋਂ ਬਗੈਰ ਕੋਈ ਵੀ ਜਿਹੜੀ ਕਿਸਾਨ ਜਥੇਬੰਦੀ ਹੈ ਉਹ ਇਲੈਕਸ਼ਨਾਂ 'ਚ ਭਾਗ ਨਹੀਂ ਲੈਂਦੀ। ਇਲੈਕਸ਼ਨਾਂ 'ਚ ਖੜੇ ਹੋਣ ਦੀ ਗੱਲ ਨਹੀਂ ਕਰਦੀ। ਮੈਂ ਪੀਪੀ ਬਸ ਆਪਣਾ ਗੱਲ ਕੇਪੀ ਇੰਨੀ ਕਰਨਾ ਕਿ ਜੇ ਕਿਸਾਨ ਜਥੇਬੰਦੀਆਂ ਤਗੜੀਆਂ ਹੋਣਗੀਆਂ ਤਾਂ ਉਹਦਾ ਮਤਲਬ ਹੈ ਕਿਸਾਨ ਦਾ ਫਾਇਦਾ, ਕਿਸਾਨ ਜਥੇਬੰਦੀਆਂ ਦਾ ਔਰ ਕਿਸਾਨਾਂ ਦੇ ਫਾਇਦੇ ਨੂੰ ਨਖੇੜ ਕੇ ਬਿਲਕੁਲ ਨਹੀਂ ਵੇਖਿਆ ਜਾ ਸਕਦਾ। ਕਿਸਾਨਾਂ ਦਾ ਕੀ ਫਾਇਦਾ ਹੋਊਗਾ? ਹਰਨੇਕ ਸਿੰਘ ਜੀ ਸਵਾਲ ਇਹ ਹੈ, ਕਿਉਂਕਿ ਇਹ ਕਹਿੰਦੇ ਆ ਮਿਸਟਰ ਕਿੰਗਰਾ ਕਹਿੰਦੇ ਗਾਹੇ ਵਗਾਹੇ ਤੁਸੀਂ ਪੋਲਿਟਿਕਸ ਵਿੱਚ ਜਾਣਾ,
ਇਹ ਵਾਰ ਵਾਰ ਸਾਰੀ ਸਿਆਸਤ ਕਹਿ ਰਹੀ ਹੈ, ਇਹ ਪਤਾ ਨਹੀਂ ਸਿਆਸਤ ਤੁਹਾਨੂੰ ਵਿਗਾੜਦੀ ਹੈ ਜਾਂ ਸਿਆਸਤ ਤੁਹਾਨੂੰ ਚੈੱਕ ਕਰਦੀ ਹੈ। ਇਹ ਬੰਗਾਲ ਦੇ ਵਿੱਚ ਕੈਂਪੇਨ ਕਰ ਰਹੀ ਹੈ, ਉੱਥੇ ਇਲੈਕਸ਼ਨ ਨਹੀਂ ਲੜੇ, ਵੱਖਰੀ ਗੱਲ ਹੈ। ਠੀਕ ਹੈ ਹਰਦੀਪ ਸਿੰਘ, ਸਿਆਸਤ ਦਾ ਹਿੱਸਾ ਰਿਹਾ ਇਹਨਾਂ ਨੇ। ਠੀਕ ਹੈ ਹਰਦੀਪ ਸਿੰਘ ਇੰਗਰਾ। ਹਾਂ ਮਿਸਟਰ ਹਰਦੀਪ ਸਿੰਘ, ਨਹੀਂ ਇੰਗਰਾ ਸਾਹਿਬ ਬਿਲਕੁਲ ਗਲਤ ਗੱਲ ਹੈ। ਵੇਖੋ ਅਸੀਂ ਇੱਕ ਗੱਲ ਸਾਫ਼ ਕਰਕੇ ਗਏ ਕਿ ਅਸੀਂ ਬੰਗਾਲ ਦੇ ਵਿੱਚ ਜਾ ਰਹੇ ਹਾਂ, ਅਸੀਂ ਬੰਗਾਲ ਦੇ ਜਾ ਕੇ ਕਿਸਾਨਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਬੀਜੇਪੀ ਨੂੰ ਵੋਟ ਨਾ ਦਿਓ, ਬੀਜੇਪੀ ਨੂੰ ਵੋਟ ਨਾ ਦਿਓ। ਸਾਨੂੰ ਬੰਗਾਲ ਦੇ ਵਿੱਚ ਆਫਰ ਆਈਆਂ ਕਿ ਸਾਡੀ ਧਰਨ ਰੈਲੀ ਹੈ, ਸਾਡੀ ਰੈਲੀ ਦੇ ਵਿੱਚ ਆ ਕੇ ਤੁਸੀਂ ਜੀ ਹਾਜ਼ਰੀ ਲਵਾਓ। ਅਸੀਂ ਕਿਹਾ ਨਹੀਂ, ਕਿਸੇ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਅਸੀਂ ਕਿਸੇ ਵਾਸਤੇ ਵੋਟ ਨਹੀਂ ਮੰਗਾਂਗੇ। ਇੱਕ ਗੱਲ ਕਿੰਗਰਾ ਸਾਹਿਬ ਅੱਜ ਹੀ ਮੈਂ ਤੁਹਾਨੂੰ ਕਹਿ ਦਿਆਂ ਕਿ ਕੋਈ ਵੀ ਕਿਸਾਨ ਜਥੇਬੰਦੀ ਇਸ ਵੋਟ ਖਰਬੂਜਾ ਖਰਬੂਜੇ ਵਾਲਾ ਨੀ ਹੈਗਾ ਸਵਾਲ, ਇਹ ਹੈਗਾ ਤੁਸੀਂ ਪ੍ਰਚਾਰ ਕਰੇ ਉੱਥੇ ਬੀਜੇਪੀ ਦੇ ਖਿਲਾਫ ਜਾ ਕੇ, ਹੁਣ ਮਮਤਾ ਬੈਨਰਜੀ ਨੂੰ ਕਿਉਂ ਮਿਲਣ ਜਾ ਰਹੇ ਹੋ ਤੁਸੀਂ ਇਕੱਲੇ? ਦੇਖੋ ਜੀ ਮੈਂ ਫਿਰ ਉਹੀ ਕੇਪੀ ਗੱਲ ਕਰ ਰਿਹਾ ਕਿ ਜਿਹੜਾ ਟਕੈਤ ਸਾਹਿਬ ਇੱਕ ਛੋਟਾ ਜਿਹਾ ਹਿੱਸਾ ਨੇ ਸਾਡੇ ਉਸ ਮੋਰਚੇ ਦਾ, ਮੋਰਚੇ ਨੇ ਕਿਤੇ ਫੈਸਲਾ ਨਹੀਂ ਕੀਤਾ ਕਿ ਮਮਤਾ ਬੈਨਰਜੀ ਨਾਲ ਮਿਲ ਕੇ ਕੋਈ ਮੋਰਚਾ ਵੈਲਕਮ ਕਰਦਾ ਪਿਆ। ਟਕੈਤ ਸਾਹਿਬ ਤੇ ਮਮਤਾ ਬੈਨਰਜੀ ਦੀ ਮੁਲਾਕਾਤ ਦਾ ਮੋਰਚਾ ਵੈਲਕਮ ਕਰਦਾ? ਨਹੀਂ ਜੀ, ਉਹਨਾਂ ਦਾ ਨਿੱਜੀ ਫੈਸਲਾ ਹੈ। ਵਿਰੋਧ ਕਰਦੇ ਹੋ? ਵਿਰੋਧ ਕਰਦੇ ਹੋ ਹਰਨੇਕ ਸਿੰਘ ਜੀ? ਵਿਰੋਧ ਕਰਦੇ ਹੋ? ਸਰ ਕਹਿ ਰਹੇ ਕਿ ਉਹਨਾਂ ਦਾ ਨਿੱਜੀ ਲੈਂਦੇ ਨੇ, ਇਹਦੇ ਨਾਲ ਕੋਈ ਮਤਲਬ ਨਹੀਂ ਮੋਰਚੇ ਦਾ। ਵਿਰੋਧ ਕਰਦੇ ਹੋ? ਮੋਰਚਾ ਵਿਰੋਧ ਕਰਦਾ? ਹਰਨੇਕ ਸਿੰਘ ਜੀ ਮੋਰਚਾ ਵਿਰੋਧ ਕਰਦਾ ਹੈ ਮਿਸਟਰ ਟਕੈਤ ਅਤੇ ਮਮਤਾ ਬੈਨਰਜੀ ਦੀ ਮੁਲਾਕਾਤ ਦਾ? ਚਲੋ ਮੇਰੇ ਲੱਗਦਾ ਮੇਰੀ ਆਵਾਜ਼ ਨਹੀਂ ਪਹੁੰਚਦੀ ਪਈ। ਪੁੱਗਲ ਸਾਹਿਬ, ਇਸ ਪੂਰੇ ਉਹਦੇ ਘਟਨਾਕ੍ਰਮ ਦੇ ਵਿੱਚੋਂ ਸਿਰਫ ਇੱਕ ਸਿਆਸਤ ਦਿਖਦੀ ਪਈ ਹੈ ਕਿ ਕਿਸਾਨ ਸਿਆਸਤ ਵੱਲ ਚਲੇ ਜਾਣਗੇ? ਸਰ ਤੁਸੀਂ ਕਿਸਾਨਾਂ ਦੇ ਮੁੱਦੇ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋ ਸਾਰੇ ਜਾਣੇ। ਜੋ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਕਿਸਾਨ ਸਿਆਸਤ ਵਿੱਚ ਚਲੇ ਜਾਣਗੇ ਜਾਂ ਇਹਨਾਂ ਨੂੰ ਜਾਣਾ ਹੀ ਪੈਣਾ, ਸਰ ਖੇਤੀ ਕਾਨੂੰਨ ਕਿੱਧਰ ਗਏ ਫਿਰ ਜਿਨ੍ਹਾਂ ਦੀ ਗੱਲ ਹੋ ਰਹੀ ਹੈ? ਨਹੀਂ ਕੇ ਪੀ ਜੀ ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਹੈ ਕਿ ਜੇ ਕਿਸਾਨ ਜਿਹੜੇ ਹੈ ਇਸ ਅੰਦੋਲਨ ਦਾ ਪੋਲੀਟੀਸਾਈਜੇਸ਼ਨ ਹੁੰਦੀ ਜਾਂ ਕਿਸਾਨ ਜਿਹੜਾ ਹੈ ਸਿਆਸਤ ਦੇ ਵਿੱਚ ਕਿਸਾਨੀ ਆਰਗੇਨਾਈਜੇਸ਼ਨ ਜਾਂ ਕੁਝ ਲੀਡਰਸ਼ਿਪ ਭਾਗ ਲੈਂਦੀ ਤੇ ਕਿਸਾਨ ਦਾ ਜਿਹੜਾ ਮੁੱਦਾ ਹੈ ਉਹ ਡੀਰੇਲ ਹੋ ਜਾਏਗਾ। ਇਹ ਲੀਡਰਸ਼ਿਪ ਦੀ ਮੈਚੋਰਿਟੀ ਤੇ ਡਿਪੈਂਡ ਕਰਦਾ ਕਿ ਜਿਹੜੀ ਲੀਡਰਸ਼ਿਪ ਕਿਸਾਨ ਮੋਰਚਾ ਅੱਗੇ ਜਿਹੜਾ ਕੱਢੇਗਾ ਜਾਂ ਜਿਹੜੀ ਉਸ ਦੇ ਵਿੱਚੋਂ ਇਮਰਜ ਹੋਏਗੀ ਉਹ ਕਿੰਨੀ ਕੁ ਮੈਚੋਰ ਹੈ ਕਿ ਉਹ ਪੋਲਿਟਿਕਸ ਨੂੰ ਆਪਣੇ ਜਿਹੜਾ ਹੈਗਾ ਮੁੱਦਿਆਂ ਨੂੰ ਡਿਡਰੈਸਲ ਵਾਸਤੇ ਕਿੰਨਾ ਕੁ ਵਰਤ ਸਕਦੀ ਹੈ। ਸੋ ਮੇਰੇ ਖਿਆਲ ਮੁਤਾਬਕ ਕਿਸਾਨੀ ਜਿਹੜੇ ਸਾਡੇ ਆਰਗੇਨਾਈਜੇਸ਼ਨ ਆ ਉਹਨਾਂ ਦੇ ਕੋਲ ਕੋਈ ਹੁਣ ਉਹ ਇਸ ਤਰ੍ਹਾਂ ਰਾਹ ਨਹੀਂ ਹੈ, ਇਸ ਤਰ੍ਹਾਂ ਦੇ ਅੰਦੋਲਨ ਨੂੰ ਇਨਡੈਫੀਨੇਟਲੀ ਇੱਕੋ ਲੈਵਲ ਤੇ ਨਹੀਂ ਚਲਾਇਆ ਜਾ ਸਕਦਾ। ਉਹਨਾਂ ਨੂੰ ਜਿਹੜਾ ਹੈ ਇਹਦਾ ਪੋਲੀਟੀਸਾਈਜੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਪੁੱਗਲ ਸਾਹਿਬ ਸਵਾਲ ਇਹ ਹੈ, ਸੱਤਾ ਧਿਰ ਹਮੇਸ਼ਾ ਕਹਿੰਦੀ ਹੈ ਕਿ ਪੋਲੀਟੀਕਲ ਪਾਰਟੀਆਂ ਇਹਨਾਂ ਦੇ ਨਾਲ ਰਲੀਆਂ ਹੋਈਆਂ, ਜਦੋਂ ਇਹ ਪੋਲੀਟੀਕਲ ਪਾਰਟੀ ਨਾਲ ਮੁਲਾਕਾਤ ਕਰਦੇ ਆ ਸੱਤਾ ਧਿਰ ਨੂੰ ਮੌਕਾ ਮਿਲ ਜੂਗਾ ਕਿ ਇਹ ਵਾਲੀ ਪੋਲਿਟਿਕਸ ਹੈ ਇਹ ਕਿਸਾਨ ਅੰਦੋਲਨ ਨੂੰ ਚਲਾ ਸਕਦੀ ਹੈ ਜਾਂ ਦੇ ਪਿੱਛੇ ਖੜੀ ਹੈ? ਜੇ ਇੱਕ ਮਿੰਟ ਪੁੱਗਲ ਸਾਹਿਬ, ਜੇ ਪੋਲੀਟੀਕਲ ਧਿਰਾਂ ਜਿਹੜੀਆਂ ਮਿਸਟਰ ਮੋਦੀ ਦੇ ਖਿਲਾਫ ਬੀਜੇਪੀ ਦੇ ਖਿਲਾਫ ਖੜੀਆਂ, ਜੇ ਵਾਕਈ ਨੇ ਉਸ ਹਿਰਦ ਹੈ ਤੇ ਦਿੱਲੀ ਦੇ ਹੋਰ ਬਾਰਡਰ ਖਾਲੀ ਪਏ ਉੱਥੇ ਜਾ ਕੇ ਮੋਰਚਾ ਲਾ ਲੈਣਾ ਵੱਖਰਾ, ਕਿਉਂ ਨਹੀਂ ਲਾਉਂਦੀਆਂ? ਨਹੀਂ, ਪੋਲੀਟਿਕ ਉਹ ਜਿਹੜੀਆਂ ਹੈਗੀਆਂ ਉਹਨਾਂ ਨੂੰ ਵਰਤਣਾ ਚਾਹੁੰਦੀਆਂ ਬਿਲਕੁਲ। ਦੇਖੋ ਸਿਆਸਤ ਕੀ ਹੁੰਦੀ ਹੈ, ਸਿਆਸਤ ਦੇ ਵਿੱਚ ਜਿਹੜਾ ਹੈਗਾ ਜਿਹੜਾ ਇਸ਼ੂ ਜਿੱਥੇ ਕੋਈ ਸਟਰੋਂਗ ਪੁਆਇੰਟ ਹੋ ਸਕਦਾ ਉਹਨੂੰ ਉਸ ਤਰੀਕੇ ਨਾਲ ਵਰਤਿਆ ਜਾਂਦਾ। ਕਿਸਾਨਾਂ ਦੇ ਮੋਢੇ ਚੜ੍ਹਨਾ ਚਾਹੁੰਦੀਆਂ ਨਾ, ਕਿਸਾਨਾਂ ਦੇ ਡੇਡੇ ਚੜ੍ਹ ਕੇ ਜਾਣਾ ਚਾਹੁੰਦੀਆਂ। ਇੱਕ ਬਹੁਤ ਵੱਡਾ ਇਸ਼ੂ ਮਿਲਿਆ ਸਾਡੀ ਇੰਡੀਅਨ ਪੋਲੀਟਿਕਸ ਨੂੰ ਕਿਸਾਨ ਅੰਦੋਲਨ ਦੇ ਜ਼ਰੀਏ, ਇਸ ਕਰਕੇ ਉਸਦਾ ਇਸਤੇਮਾਲ ਕਰਨਗੇ। ਕਿਸਾਨ ਜੇ ਇਸਤੇਮਾਲ ਹੋ ਗਏ, ਭੁੱਗਲ ਸਾਹਿਬ ਕਿਸਾਨ ਤਾਂ ਪਹਿਲਾਂ ਵੀ ਇਸਤੇਮਾਲ ਹੁੰਦੇ ਹੋਏ ਆ ਸਰ, ਪਹਿਲਾਂ ਵੀ ਇਹਨਾਂ ਨੂੰ ਵੋਟ ਬੈਂਕ ਸਮਝਿਆ ਗਿਆ, ਪਹਿਲਾਂ ਵੀ ਇਹਨਾਂ ਦੇ ਮਸਲੇ ਹੱਲ ਨਹੀਂ ਹੋਏ। ਕੇਪੀ ਜੀ, ਹਾਂਜੀ ਕੇਪੀ ਜੀ, ਵੋਟ ਬੈਂਕ ਤਾਂ ਹੁੰਦਾ ਹੀ ਹੈ। ਅਕਾਲੀ ਦਲ ਸਾਡੇ ਪੰਜਾਬ 'ਚ ਕੀ ਕਰਦਾ ਰਿਹਾ ਜਿਹੜਾ ਹੈ ਉਹ ਖਾਸ ਤੌਰ ਤੇ ਲੇਟਰ ਸਟੇਜ ਦੇ ਉੱਤੇ ਆ ਕੇ ਹਮੇਸ਼ਾ ਉਹਨਾਂ ਨੇ ਜਿਹੜਾ ਹੈ ਕਿਸਾਨੀ ਹਿੱਤਾਂ ਦੀ ਗੱਲ ਕੀਤੀ ਹੈ, ਕਿਸਾਨ ਵੋਟ ਬੈਂਕ ਨੂੰ ਬਦਲਿਆ, ਸਾਰਾ ਕੁਛ ਕੀਤਾ। ਪੰਜਾਬ 'ਚ ਉਹਨਾਂ ਨੇ ਕੀ ਕਰ ਲਿਆ, ਕਿਸਾਨ ਨੂੰ ਸਵਾਏ ਜਿਹੜੀਆਂ ਆਹ ਫਾਲਤੂ ਦੀਆਂ ਜਿਹੜੀਆਂ ਫ੍ਰੀ ਬੀਜ ਦਿੱਤੀਆਂ, ਇਸੇ ਤਰ੍ਹਾਂ ਨੈਸ਼ਨਲ ਲੈਵਲ ਦੇ ਉੱਤੇ ਯੂਜ਼ ਹੋ ਰਹੀ ਹੈ। ਲੇਕਿਨ ਡਿਪੈਂਡ ਕਰਦਾ ਕਿ ਜੇ ਕਿਸਾਨ ਲੀਡਰ ਮੈਚੋਰ ਹੋਏਗੀ ਤਾਂ ਉਹਨਾਂ ਨੂੰ ਆਪਣੇ ਇਸ ਤਰ੍ਹਾਂ ਦੇ ਸਿਆਸਤ ਦੇ ਵਿੱਚ ਪਾਰਟੀਸਪੇਟ ਕਰੂਗੀ ਕਿ ਆਪਣੇ ਹਿੱਤਾਂ ਦੇ ਜਿਹੜੀ ਹੈ ਰਾਖੀ ਕਰ ਲਊਗੀ। ਜੇ ਕਿਸਾਨ ਲੀਡਰਸ਼ਿਪ ਉਸ ਤਰ੍ਹਾਂ ਦਾ ਮੈਚੋਰਿਟੀ ਲੈਵਲ ਨਹੀਂ ਹੋਊਗਾ ਤਾਂ ਵਰਤੇ ਜਾਣਗੇ, ਇਸ ਤਰ੍ਹਾਂ ਹਮੇਸ਼ਾ ਹੁੰਦਾ ਆਇਆ ਰਿਹਾ, ਕੋਈ ਨਵੀਂ ਗੱਲ ਤਾਂ ਹੈ ਨਹੀਂ। ਚਲੋ ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਕਿਸਾਨ ਜਥੇਬੰਦੀਆਂ ਦੇ ਆਗੂ ਕਿੰਨੇ ਮਚੋਰ ਨੇ, ਉਹ ਜੇ ਮਚੋਰ ਨਾ ਹੁੰਦੇ ਤਾਂ ਅੰਦੋਲਨ ਇੰਨੇ ਮਹੀਨਿਆਂ ਤੱਕ ਨਾ ਚੱਲਦਾ? ਸਵਾਲ ਇਹ ਵੀ ਬੜਾ ਵੱਡਾ। ਇੰਨੀਆਂ ਜਥੇਬੰਦੀਆਂ ਨੂੰ ਇੱਕ ਮੰਚ 'ਤੇ ਇਕੱਠਾ ਕਰਨਾ, ਉਸ ਤੋਂ ਬਾਅਦ ਉਹਨਾਂ ਵਿੱਚ ਅਨੁਸ਼ਾਸਨ ਰੱਖਣਾ, ਜਦੋਂ ਵੀ ਕੋਈ ਮੁੱਦਾ ਖੜਾ ਹੁੰਦਾ ਉਦੋਂ ਮੁਅੱਤਲੀ ਦੇ ਆਰਡਰ ਵੀ ਦੇਣੇ, ਇਹ ਡੈਮੋਕਰੇਟਿਕ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਚੱਲਦੀਆਂ ਪਈਆਂ। ਪਰ
ਹੁਣ ਕੀ ਕਿਸਾਨ ਜਥੇਬੰਦੀਆਂ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਤਾਂ ਨਹੀਂ, ਸਵਾਲ ਇਹ ਵੀ ਹੈਗਾ, ਸਵਾਲ ਇਹ ਵੀ ਹੈਗਾ ਕਿ ਛੋਟੀ ਕਮੇਟੀ ਬਣਾਉਣ ਦੀ ਗੱਲ ਵਾਰ ਵਾਰ ਆ ਰਹੀ ਸੀ ਕਿ ਛੋਟੀ ਕਮੇਟੀ ਬਣਾ ਕੇ ਕੇਂਦਰ ਸਰਕਾਰ ਨਾਲ ਮੁਲਾਕਾਤ ਕਰਨ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ, ਸਵਾਲ ਇਹ ਵੀ ਹੈਗਾ। ਇਸ ਸਵਾਲ ਨੂੰ ਮਨਫੀ ਕਰਕੇ ਦੇਖਿਆ ਜਾ ਰਿਹਾ, ਪਰ ਇਸ ਸਵਾਲ 'ਤੇ ਇਸ਼ਾਰੇ ਮਿਲਣੇ ਸ਼ੁਰੂ ਹੋ ਗਿਆ, ਛੋਟੀ ਕਮੇਟੀ ਬਣ ਕੇ ਕੇਂਦਰ ਸਰਕਾਰ ਨਾਲ ਮੁਲਾਕਾਤ ਹੋਊਗੀ, ਪਤਾ ਨਹੀਂ ਕਦੋਂ ਹੋਊਗੀ। ਵਾਪਸ ਆ ਰਿਹਾ। एक और फिर थोड़ा सवाल कर, डेडलॉक नाल किस नूं लाहा, बड़ा सवाल एक पूछ रहे हैं, खेती कानून रद्द ना करन दा स्टैंड दोहरा के केंद्र ने किस नूं की सुनेहा दिता। कुलदीप धालीवाल, जिहड़े तीन खेती कानून है होल्ड किए हुए सुप्रीम कोर्ट वालों, ये तुसीं वार बार दुहाइयां दे रहे हो कि मैं कदे संयुक्त किसान मोर्चे दे अगेंस्ट नहीं बोलिया, पर हक विच बोलियो, खेती कानून चंगे लगदे तुहानूं? नहीं बिल्कुल, मैं देखो मेरा जिहड़ा आपदा स्टैंड जे मैं कहां, मैं एक दिन सरदार हरदेख सिंह ने ते मैं असीं इकट्ठे ने लिविंग इंडिया टीवी ते इकट्ठे ने इह खेती कानूनां ते ही बहस साडी होई सी, मैं पक्ष सीगा, सरदार हरदेख सिंह जी जिहड़े हैगे उहनां ने आपदा पक्ष रखिया सी। मेरा मैं सारा पढ़े हुए हां और बकायदा मैनूं उहदा मार्केट ते की इंपैक्ट है पॉजिटिवली, मैं कोई पार्टी दा स्टैंड इक वक्री गल है, पर मैनूं निजी तौर ते लगदा कि प्राइवेट निवेश आउणा खेती दे विच बहुत जरूरी है और सानूं जरूरत है इस वेले जे असी अगे लैके जाना चाहते हैं तो वो वास्ते मैं पक्ष जा और मैं ग्राउंड से काम कर रहा फार्मर प्रोड्यूसर ऑर्गेनाइजेशन बनाने सैल्फ हेल्प ग्रुप बनाने कुलदीप धालीवाल, कुलदीप धालीवाल घूम फिर के आप लाइन तो ही टो कर रहे हैं, फिर आप क्यों कहने संयुक्त किसान मोर्चे ने अगेंस्ट मैं कदम नहीं बोलिया, सर अगेंस्ट की बोलना सी तुम, ये कहें हिंदू मुस्लिम की लड़ाई है, सिख सिख ईसाई की लड़ाई है, यह कहना सी प्राइवेट निवेश होना चाहिए, गल कह रहे हो धालीवाल साहब, इहदा मतलब यह मन के चलीए कि किसान आ जिहड़े वह गलत मुद्दा लैके बैठे हुए है, इन्हां विच कोई सोध की भी लोड़ नहीं हैगी, यह खेती कानून इन बिन डेढ़ साल बाद होल्ड तो बाद लागू होने चाहिए है, धालीवाल साहब यही कहना, यही कह रहे हो? नहीं, मैनू यह लगता है कि जिस तरीके के खदशे संयुक्त किसान मोर्चे ने पैदा, मतलब उन्होंने लगे कि आ चीजा होनी चाहिए, वो सोधा के नाल लागू होने चाहिए है। बीजेपी सोधा लिए भी पहला नहीं मानती पी सी, हुण बीजेपी सोधा नहीं मानती पी है, कुलदीप धालीवाल कल्ले मानदे पे? ये मेरा मानना है, मैं आपकी गल रख रहा कि मैनू यह लगता है कि जेडे खदशे संयुक्त किसान मोर्चे ने रखे से वो ठीक से, उन्होंने खदशों को कढ के कानून लागू होने चाहिए है, निवेश वेलकम होना चाहिए, आम किसान कोपरेटिव फार्मिंग बढ़ावा मिलना चाहिए, जे कोपरेटिव फार्मिंग आऊगी निवेश आऊगा वो ही अपनी दशा दिशा जी बदलनी, क्यों बच्चे बाहर जा रहे हैं, किसान सुसाइड कर रहा है, असं इको तरह की ठीक है सर, बीजेपी किसान मोर्चे के आगू हो तुसीं, बीजेपी किसान मोर्चे तो इलावा देश दीयां किन्नियां जथेबंदियां तुहाडे मोर्चे दे नाल सहमति जतौंदियां इह खेती कानून दे मुद्दे ते? सर मैनूं जथेबंदियां दे नाम गिना सकदे हो जां गिनती गिना सकदे हो? देखो मैं नाम तो नहीं गिना सकदा, गिनती गिना सकदे हो? गिनती गिना सकदे हो? 700 जथेबंदियां सामने आईयां, गिनती गिना सकदे हो? हां गिनती दस रहा, 700 जथे, 700 फिर तो मैं थोड़ा दूजी सिंपल गल दस दिना कि देश की संसद दे विच आपां ही बंदे भेजे हुए हैं, एमपी जिन्होंने कानून पास किए हैं, सर देश की देश की संसद की नहीं मानते पे ना, किसान नहीं मानते पे देश की संसद की, उत्थे राज्यसभा विच की होया नहीं मानते पे, किसान नहीं, कुछ जथेबंदियां नहीं मानदियां, उन्हां दा स्वागत है, डेमोक्रेसी की खूबसूरती है, उहदे ते गल कर रहे हैं और सिर झुका के हाथ जोड़ के आपां अगे, धालीवाल साहब क्यों क्यों सिर झुका रहे हो, क्यों हाथ जोड़दे पे हो? धालीवाल साहब क्यों सिर झुकाने पे हो, क्यों हाथ जोड़दे पे हो? 700 जथेबंदियां तुहाडे कोल हैगियां सर, ये सारिया 40 तो बाद जे गिनती, एक मिनट सर सुन लो, 40 तो बाद गिनती करन 500-550 इन्हां दी मानदियां सर कुल मिला के, जे सारा ही आपदा किसान संघ जोड़ तुहाडे कोल सर बहुत ज़्यादा है धालीवाल साहब, ਇੱਦਾਂ ਦੇਖੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਦਾਂ ਕੰਮ ਨਹੀਂ ਕਰਦੀ, ਜੇ ਵਿਰੋਧ ਉੱਠਿਆ ਤਾਂ ਉਹਦਾ ਸਤਿਕਾਰ ਕੀਤਾ, ਚਲੋ ਠੀਕ ਜੇ ਸਰ ਸਤਿਕਾਰ ਕਰਦੇ ਹੁੰਦੇ ਨਾ, ਸਰ ਸਤਿਕਾਰ ਕਰਦੇ ਹੁੰਦੇ ਇੰਨੇ ਕਿਸਾਨ ਮਰਨਾ ਦਿੰਦੇ ਸਰ ਤੁਸੀਂ?
ਪਹਿਲਾਂ ਮੇਰੀ ਪੂਰੀ ਪੂਰੀ ਗੱਲ ਕਰ ਲੈਂਦੋ। ਮੈਂ ਨਹੀਂ ਕਹਿੰਦਾ, ਲੱਖੋਵਾਲ ਸਾਹਿਬ ਨੇ ਟੀਵੀ ਡਿਬੇਟ ਤੇ 3-4 ਵਾਰ ਇਹ ਗੱਲ ਰੱਖੀ ਹੈ ਕਿ ਅਸੀਂ ਜਦੋਂ ਗਏ ਤਾਂ ਅਮਿਤ ਸ਼ਾਹ ਜੀ ਨੇ ਸਾਹਮਣੇ ਕਹਿਤਾ ਕਿ ਆਪ ਜਿਵੇਂ ਮਰਜ਼ੀ ਬਣਾ ਲਓ। ਮੇਰੇ ਖਿਆਲ 'ਚ ਇਤਿਹਾਸ 'ਚ, ਹਿੰਦੁਸਤਾਨ ਦੇ ਇਤਿਹਾਸ 'ਚ ਇੱਦਾਂ ਕਦੇ ਨਹੀਂ ਹੋਇਆ ਵੀ ਸਰਕਾਰ ਨੇ ਇੰਨੀ ਜ਼ਿਆਦਾ ਅੰਦੋਲਨਕਾਰੀਆਂ ਨੂੰ ਇੱਜ਼ਤ ਬਖਸ਼ੀ ਹੋਵੇ, ਇੰਨੀ ਜ਼ਿਆਦਾ ਚੁੱਕੀ ਹੋਵੇ। ਹੁਣ ਜੇ ਉਹਨੂੰ ਅੱਗੋਂ ਆਪਾਂ ਨੈਗੇਟਿਵ ਲੈ ਕੇ ਵੀ ਅਸੀਂ ਤਾਂ ਵਿਰੋਧੀ ਇੱਕ ਰਾਜਨੀਤਿਕ ਸਿਸਟਮ ਦੇ ਅਨੁਸਾਰ ਚੱਲਣਾ ਹੈ, ਉਹ ਮੈਨੂੰ ਨਹੀਂ ਲੱਗਦਾ ਠੀਕ ਹੈ। ਧਾਲੀਵਾਲ ਸਾਹਿਬ, 8 ਦਸੰਬਰ ਦੀ ਉਹ ਬੈਠਕ ਸੀ ਅਮਿਤ ਸ਼ਾਹ ਹੋਰਾਂ ਨਾਲ ਜਿਹੜੀ ਹੋਈ ਸੀ, ਅਸੀਂ ਉੱਥੇ ਕਵਰ ਕਰ ਰਹੇ ਸੀ ਸਰ, ਸਾਨੂੰ ਪਤਾ ਉੱਥੇ ਕੀ ਹੋਇਆ ਸੀਗਾ। ਹਰਨੇਕ ਸਿੰਘ ਜੀ, ਹੁਣ ਮਸਲੇ ਦਾ ਹੱਲ ਕੀ ਨਿਕਲਣਾ ਸਰ? ਹੈ ਕੋਈ ਡੈਡਲੋਕ ਟੁੱਟਣ ਦਾ ਕੋਈ ਆਸਾਰ ਤੁਹਾਨੂੰ ਨਜ਼ਰ ਆ ਰਿਹਾ, ਜਾਂ ਤੁਹਾਨੂੰ ਪਤਾ ਵੀ ਹੁਣ ਇੱਦਾਂ ਹੀ ਬੈਠੇ ਰਹਿਣਾ ਪੈਣਾ? ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਜਿਹੜਾ ਧਾਲੀਵਾਲ ਸਾਹਿਬ ਕਹਿ ਰਹੇ ਨੇ ਕਿ ਮੈਂ ਕਾਨੂੰਨ ਬਹੁਤ ਪੜ੍ਹੇ ਨੇ, ਪੜ੍ਹੇ ਹੋਣਗੇ ਧਾਲੀਵਾਲ ਸਾਹਿਬ, ਪਰ ਅਸੀਂ ਪੜ੍ਹਨ ਦੇ ਨਾਲ ਪੜ੍ਹ ਪੜ੍ਹ ਕੇ ਤੇ ਸਾੜੇ ਹੋਏ ਨੇ। ਤੁਸੀਂ ਤਾਂ ਇਕੱਲੇ ਪੜ੍ਹੇ ਨੇ, ਅਸੀਂ ਪੜ੍ਹ ਕੇ ਉਹਨਾਂ ਨੂੰ ਘੱਟੋ ਘੱਟ 50 ਵਾਰ ਤੁਹਾਡੇ ਬੂਹਿਆਂ ਅੱਗੇ ਸਾੜ ਚੁੱਕੇ ਹਾਂ। ਦੂਜੀ ਗੱਲ ਇਹ ਹੈਗੀ, ਮੈਂ ਤੁਹਾਡਾ ਇੱਕ ਖਦਸ਼ਾ ਜਿਹੜਾ, ਮੈਨੂੰ ਲੱਗਦਾ ਉੱਤੇ ਗੱਲ ਕਰਨੀ ਬੜੀ ਕਿ ਵੀ ਜ਼ਰੂਰੀ ਹੈ ਕਿ ਜਿਹੜਾ ਕਿੰਗਰਾ ਸਾਹਿਬ ਵੀ ਗੱਲ ਕਰ ਰਹੇ ਸੀ ਕਿ ਅਕਸਰ ਆਫਟਰ ਆਲ ਇਹ ਸਾਰੇ ਸਿਆਸਤ 'ਚ ਜਾਣਗੇ। ਵੇਖੋ, ਇੱਕ ਮੋਰਚਾ ਬਣਿਆ ਜਿਹਦੇ 'ਚ 32 ਜਥੇਬੰਦੀਆਂ ਨੇ। ਸਾਰਿਆਂ ਨੂੰ ਪਤਾ ਹੈ ਕਿ ਉਹਦੇ 'ਚ ਮੁੱਖ ਜਥੇਬੰਦੀਆਂ ਜਿਹੜੀਆਂ ਨੇ 8-7 ਨੇ, ਜਿਹੜੀਆਂ ਲੰਮੇ ਸਮੇਂ ਤੋਂ ਸੰਘਰਸ਼ ਪੰਜਾਬ ਦੇ ਵਿੱਚ ਕਰਦੀਆਂ ਆ ਰਹੀਆਂ ਨੇ, ਸਾਰੀਆਂ ਸਨਮਾਨਯੋਗ ਨੇ। ਜਿਨ੍ਹਾਂ 'ਚੋਂ ਇੱਕ ਰੁਦੂ ਸਿੰਘ ਮਾਨਸਾ ਹਰਾਂ ਵਾਲੀ ਜਥੇਬੰਦੀ ਹੈ, ਉਹਨਾਂ ਦੀ ਜਿਹੜੀ ਪੋਲੀਟੀਕਲ ਫਰੰਟ ਉਹ ਪਹਿਲੇ ਇਲੈਕਸ਼ਨ ਦੇ ਵਿੱਚ ਖੜਦਾ ਹੈ, ਉਹ ਕਿਸਾਨ ਜਥੇਬੰਦੀ ਨਹੀਂ ਖੜਦੀ। ਇਹਦੇ ਤੋਂ ਬਾਅਦ ਇਹ ਹੋ ਸਕਦਾ ਮੋਰਚਾ ਟੁੱਟਣ ਤੋਂ ਬਾਅਦ ਮੋਰਚੇ ਦੇ ਵਿੱਚੋਂ ਨਿਕਲ ਕੇ ਕੋਈ ਇੱਕ ਅੱਧੀ ਜਥੇਬੰਦੀ ਹੈ ਉਹ ਕਿਸੇ ਜਥੇਬੰਦੀ ਨਾਲ ਰਾਬਤਾ ਕਰ ਲਏ, ਕੋਈ ਇੱਕ ਅੱਧੀ ਜਥੇਬੰਦੀ ਆਪਦਾ ਕੋਈ ਕੈਂਡੀਡੇਟ ਖੜਾ ਕਰ ਲਵੇ, ਕੋਈ ਜਥੇਬੰਦੀ ਆਪਦੀ ਪਾਰਟੀ ਬਣਾ ਲਵੇ, ਐਸਾ ਸੰਭਵ ਹੈ। ਪਰ ਮੋਰਚੇ ਦੇ ਹੁੰਦਿਆਂ ਐਸਾ ਸੰਭਵ ਨਹੀਂ। ਅਗਲੀ ਗੱਲ ਜਿਹੜੀ ਤੁਸੀਂ ਕਿਹਾ ਹੈ, ਅੱਜ ਵੇਖੋ ਮੈਂ ਕੋਈ ਐਡਾ ਵੱਡਾ ਲੀਡਰ ਤਾਂ ਹੈ ਨਹੀਂ ਗਾ, ਮੈਂ ਤਾਂ ਆਪ ਇੱਕ ਕਿਸਾਨ ਹਾਂ। ਚਲੋ, ਪਤਾ ਨਹੀਂ ਤੁਸੀਂ ਮੈਨੂੰ ਕਿਉਂ ਬੁਲਾ ਲੈਂਦੇ ਜੀ। ਅਸੀਂ ਆਸ ਕਰਦੇ ਹਾਂ ਆਉਣ ਵਾਲੇ 2.5 ਮਹੀਨਿਆਂ ਦੇ ਵਿੱਚ ਸਾਡੇ ਜਿਹੜੇ ਇਹ ਤਿੰਨੇ ਕਾਨੂੰਨ ਨੇ ਰੱਦ ਕੀਤੇ ਜਾਣਗੇ, ਔਰ ਅਸੀਂ ਇਹਨਾਂ ਨੂੰ ਰੱਦ ਕਰਾ ਕੇ ਕਾਮਯਾਬ ਹੋ ਕੇ ਵਾਪਸ ਆਵਾਂਗੇ। ਠੀਕ ਹੈ, ਉਮੀਦ ਕਰਦੇ ਹਾਂ ਆਉਣ ਵਾਲੇ 2.5 ਮਹੀਨਿਆਂ ਦੇ ਵਿੱਚ। ਹਰਨੇਕ ਸਿੰਘ ਜੀ, ਇੱਕ ਸਵਾਲ ਦਾ ਮੈਨੂੰ ਹੋਰ ਜਵਾਬ ਦਿਓ ਸਰ। ਤੁਹਾਡੀ ਜਿਹੜੀ ਇਹ ਤਾਲਮੇਲ ਕਮੇਟੀ ਬਣੀ ਹੈ 9 ਮੈਂਬਰੀ, ਪਹਿਲਾਂ ਜਦੋਂ ਤੁਹਾਡੀ ਰਿਲੀਜ਼ ਆਉਂਦੀ ਸੀ ਉਸ ਰਿਲੀਜ਼ ਦੇ ਵਿੱਚ ਜਿਹੜੇ ਨਾਮ ਪਹਿਲਾਂ ਹੁੰਦੇ ਸੀਗੇ ਉਹ ਨਾਮ ਥੋੜ੍ਹੇ ਪਿੱਛੇ ਹੋਣੇ ਸ਼ੁਰੂ ਹੋ ਗਏ। ਮੈਂ ਮੰਨ ਕੇ ਚੱਲਾਂ ਕਿ 9 ਮੈਂਬਰੀ ਤਾਲਮੇਲ ਕਮੇਟੀ ਹੁਣ ਪ੍ਰਧਾਨ ਮੰਤਰੀ ਨਾਲ ਸਿੱਧੀ ਗੱਲਬਾਤ ਕਰਨਾ ਚਾਹੁੰਦੀ ਹੈ, ਨਾ ਖੇਤੀਬਾੜੀ ਮੰਤਰੀ ਨਾਲ, ਨਾ ਰੇਲ ਮੰਤਰੀ ਨਾਲ, ਨਾ ਕਿਸੇ ਹੋਰ ਕੇਂਦਰੀ ਰਾਜ ਮੰਤਰੀ ਨਾਲ? ਨਹੀਂ ਜੀ, ਵੇਖੋ ਕੁਛ ਗੱਲਾਂ ਤਾਂ ਇਹ ਹੈਗੀਆਂ ਨੇ ਮੋਰਚੇ ਦੀਆਂ ਅੰਦਰੂਨੀ ਨੇ, ਸਾਰੀਆਂ ਗੱਲਾਂ ਆਪਾਂ ਹਰ ਜਗ੍ਹਾ ਤੇ ਕੋਈ ਵੀ ਨਹੀਂ ਕਰ ਸਕਦਾ ਹੁੰਦਾ, ਪਰ ਮੋਰਚਾ ਗੱਲ ਕਰਨ ਲਈ ਤਿਆਰ ਹੈ। ਉਹ ਤੋਮਰ ਆਵੇ, ਉਹ ਅਮਿਤ ਸ਼ਾਹ ਆਵੇ, ਜਾਂ ਉਹ ਚਲੋ, ਹਰਦੀਪ ਸਿੰਘ ਇੰਗਰਾ, ਗੱਲਬਾਤ ਹੋਊਗੀ 2.5 ਮਹੀਨੇ ਦੇ ਵਿੱਚ, ਮਸਲਾ ਹੱਲ ਹੋਊਗਾ, ਕਿਸਾਨਾਂ ਨੂੰ ਵਿਸ਼ਵਾਸ ਹੈ, ਸਿਆਸਤ ਨੂੰ ਵਿਸ਼ਵਾਸ ਕਿਉਂ ਨਹੀਂ? ਕਿੰਗਰਾ ਸਾਹਿਬ, ਦੇਖੋ ਕਿਸਾਨ ਜਥੇਬੰਦੀਆਂ ਦਾ 32-33 ਜਥੇਬੰਦੀਆਂ ਦਾ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਤੇ ਇਕੱਠੇ ਹੋ ਕੇ ਅੱਡ ਰਹਿਣਾ, ਇੱਥੋਂ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਵੈਸਟਡ ਇੰਟਰਸਟ ਹੈ ਇਹਨਾਂ ਦਾ ਆਪਸ 'ਚ ਵੀ। ਵਰਨਾ ਜੇ ਕਿਸਾਨੀ ਇੰਟਰਸਟ ਹੋਵੇ ਤਾਂ ਕਿਸਾਨੀ ਦਾ ਤਾਂ ਇੱਕੋ ਇੰਟਰਸਟ ਹੋ ਸਕਦਾ, 2x4 5 ਨਹੀਂ ਹੋ ਸਕਦੇ, 7 ਨਹੀਂ ਹੋ ਸਕਦੇ। ਸੋ ਕਿਉਂ ਅੱਡ ਨੇ ਇਹ? ਇਹ ਅੱਡ ਰਹਿਣ ਦਾ ਕਾਰਨ ਇਹ ਹੈ ਕਿਤੇ ਨਾ ਕਿਤੇ ਵੈਸਟਡ ਇੰਟਰਸਟ ਹੈ। ਦੂਜੀ ਗੱਲ ਸਰ, ਕਿੰਗਰਾ ਸਾਹਿਬ ਸਰ, ਮੁੱਦਾ ਤਾਂ ਉਹਨਾਂ ਦਾ ਇੱਕ ਹੈ ਨਾ ਸਰ, ਵੈਸਟਰਨ ਇੰਟਰਸਟ ਦਾ, ਫਿਰ ਸਰ ਪੋਲੀਟੀਕਲ ਪਾਰਟੀ, ਸਰ ਪੋਲੀਟੀਕਲ ਪਾਰਟੀਆਂ ਦੇ ਵੀ ਕੱਢ ਲੂੰਗਾ ਨਾ ਮੈਂ ਸਰ। ਤੁਹਾਡੀ ਪਾਰਟੀ ਦੇ ਵਿੱਚ ਵਖਰੇਵਾਂ ਕਿੰਨਾ, ਕਲੇਸ਼ ਕਮੇਟੀ ਬਣੀ ਹੋਈ ਆ, ਨਿਬੜਦਾ ਨਹੀਂ ਪਿਆ, ਉਹ ਤਾਂ ਫਿਰ ਵੀ ਸਰ ਇਕੱਠੇ ਚੱਲਦੇ ਪਏ ਆ। ਫਿਰ ਇਹ 32 ਜਥੇਬੰਦੀਆਂ ਇਕੱਠੀਆਂ ਹੋ ਜਾਣ, ਮਰਜ ਕਰ ਲੈਣ ਇੱਕ ਦੂਜੇ 'ਚ। ਸਰ ਕਿਉਂ ਮਰਜ ਕਰ ਲੈਣ ਸਰ, ਕਿੰਗਰਾ ਸਾਹਿਬ ਕਿਉਂ ਮਰਜ ਕਰ ਲੈਣ? ਇਹ ਤਾਂ ਸਵਾਲ ਹੀ ਤੁਹਾਡਾ ਗਲਤ ਹੈ ਸਰ, ਮੈਂ ਇਸ ਨਾਲ ਇਤਫਾਕ ਨਹੀਂ ਕਰਦਾ ਕਿੰਗਰਾ ਸਾਹਿਬ, ਮਾਫ਼ ਕਰਨਾ। ਤੁਹਾਨੂੰ ਗਲਤ ਲੱਗਦਾ ਕਿਤੇ ਨਾ ਕਿਤੇ ਵੈਸਟਡ ਇੰਟਰਸਟ ਹੈ ਇਹਦੇ 'ਚ, ਐਨਾਲਿਸਿਸ ਕਰਕੇ ਵੇਖੋ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਜਿਹੜੀ ਤੁਸੀਂ ਕੀਤੀ 2.5 ਮਹੀਨਿਆਂ ਵਾਲੀ, ਦੇਖੋ ਕੇਂਦਰ ਸਰਕਾਰ ਨੇ ਅੱਜ 7.5 ਮਹੀਨੇ ਤਾਂ ਦਿੱਲੀ ਤੇ ਪਹੁੰਚ ਕੇ ਐਜੀਟੇਸ਼ਨ ਸ਼ੁਰੂ ਹੋਈ ਹੈ। ਐਜੀਟੇਸ਼ਨ ਨੂੰ ਤਾਂ ਸਾਲ ਹੋਣ ਵਾਲਾ ਹੈ ਜਦੋਂ ਆਰਡੀਨੈਂਸ ਜਾਰੀ ਹੋਈ ਸੀ, ਉਹਦੇ ਵਿੱਚ ਟੱਸ ਤੋਂ ਮਸ ਨਹੀਂ ਹੋਈ, ਪ੍ਰਣਾਲਾ ਜਮਾਂ ਉੱਥੇ ਦਾ ਉੱਥੇ ਹੈ, ਮੀਂਹ ਮੂੰਹ ਪੈ ਕੇ ਬਰਸਾਤਾਂ 'ਚ ਹਿੱਲਿਆ ਨਹੀਂ। ਸਾਰੇ ਦੇਸ਼ 'ਚ ਤੁਹਾਡੇ ਵਰਗੀਆਂ ਪੋਲੀਟੀਕਲ ਪਾਰਟੀਆਂ ਦੀ ਵੀ ਨਾਕਾਮੀ ਹੈ ਕਿੰਗਰਾ ਸਾਹਿਬ, ਤੁਸੀਂ ਇਹ ਮੰਨੋ ਚਾਹੇ ਨਾ ਮੰਨੋ, ਤੁਹਾਡੀ ਦੀਆਂ ਪੋਲੀਟੀਕਲ ਪਾਰਟੀਆਂ ਦੀ ਵੀ ਨਾਕਾਮੀ ਹੈ। ਅਸੀਂ ਸਾਡੀ ਕਿਵੇਂ ਨਾਕਾਮੀ ਹੈ? ਅਸੀਂ ਤਾਂ ਕਾਂਗਰਸ ਨੇ ਸਭ ਤੋਂ ਪਹਿਲਾਂ ਇਹਨਾਂ ਦਾ ਸਾਥ ਦਿੱਤਾ, ਸਭ ਤੋਂ ਪਹਿਲਾਂ ਸਰ ਸਾਥ ਦਿੱਤਾ। ਕਿਸ ਲੈਵਲ ਤੇ ਜਾ ਕੇ ਦਿੱਤਾ ਸਰ, ਕਿਸ ਲੈਵਲ ਤੇ ਜਾ ਕੇ ਸਾਥ ਦਿੱਤਾ ਕਿੰਗਰਾ ਸਾਹਿਬ? ਇਹ ਗੱਲ ਨਹੀਂ ਹੈਗੀ ਕਿ ਸਾਲ ਹੋਣ ਨੂੰ ਲੱਗੇ ਆ ਤੇ ਟੱਸ ਤੋਂ ਮਸ ਨਹੀਂ ਹੋਈ ਤੇ 2.5 ਮਹੀਨਿਆਂ 'ਚ ਕਿਵੇਂ ਹੋ ਜਾਏਗੀ।
ਅਸੀਂ ਫਸਲ ਬੀਜਨੇ ਆ 6 ਮਹੀਨੇ ਚ ਫਸਲ ਸਾਡੇ ਹੱਥ ਚ ਨਹੀਂ ਆਉਂਦੀ ਪਰ ਜਦੋਂ ਆਉਣ ਲੱਗਦੀ ਕੰਬਾਈਨ ਲਾਉਣੇ ਆ 15 ਮਿੰਟਾਂ ਚ ਆ ਜਾਂਦੀ ਹੈ ਜੀ ਜੀ ਠੀਕ ਉਹਦੇ ਕਾਰਨ ਉਹਦੇ ਸਰਦਾਰ ਹਰਨੇਕ ਸਿੰਘ ਉਹਦੇ ਕਾਰਨ ਸਿਆਸੀ ਹੋਣਗੇ ਠੀਕ ਦੇ ਕਾਰਨ ਨਹੀਂ ਹੋ ਸਕਦੇ ਕੇਂਦਰ ਸਾਹਿਬ ਠੀਕ ਇੱਕ ਮਿੰਟ ਠੀਕ ਹੈ ਸਰ ਠੀਕ ਹੈ ਪੋਗਲ ਸਾਹਿਬ ਠੀਕ ਹੈ ਹਰਨੇਕ ਸਿੰਘ ਜੀ ਹਰਨੇਕ ਸਿੰਘ ਹੋਣਗੇ ਫਿਰ ਪੋਗਲ ਸਾਹਿਬ ਲਾਸਟ ਇੱਕ ਮਿੰਟ ਪਲੀਜ਼ ਕੇਂਦਰ ਸਾਹਿਬ ਇੱਕ ਮਿੰਟ ਪਲੀਜ਼ ਇਹ ਸਿਆਸੀ ਚਾਲ ਹੈ ਬਿਲਕੁਲ ਸਰ ਸਿਆਸੀ ਕਾਰਨ ਹੈ ਸਰ ਕੇਂਦਰ ਸਾਹਿਬ ਤੁਸੀਂ ਠੀਕ ਕਹਿ ਰਹੇ ਹੋ ਕੇਂਦਰ ਸਾਹਿਬ ਠੀਕ ਕਹਿ ਰਹੇ ਹੋ ਤੁਸੀਂ ਸਿਆਸੀ ਕਾਰਨ ਹੈ ਪੋਗਲ ਸਾਹਿਬ ਇੱਕ ਮਿੰਟ ਪਲੀਜ਼ ਹਰਨੇਕ ਸਿੰਘ ਜੀ ਹਰਨੇਕ ਸਿੰਘ ਪੋਗਲ ਸਾਹਿਬ ਪੋਗਲ ਸਾਹਿਬ ਇੱਕ ਮਿੰਟ ਪੋਗਲ ਸਾਹਿਬ ਇੱਕ ਸਵਾਲ ਦਾ ਜਵਾਬ ਤਾਂ ਮੈਨੂੰ ਇਹ ਦਿਓ ਕੇਂਦਰ ਸਾਹਿਬ ਜਿਹੜੀ ਗੱਲ ਕਹਿ ਰਿਹਾ ਕਿ ਇਹਨਾਂ ਨੂੰ ਮਰਜ ਹੋ ਜਾਣਾ ਚਾਹੀਦਾ 32 ਜਥੇਬੰਦੀਆਂ ਨੂੰ ਸਰ ਇਹ ਸਵਾਲ ਦੇ ਨਾਲ ਇਤਫਾਕ ਰੱਖਦੇ ਹੋ ਤੁਸੀਂ ਪੋਗਲ ਸਾਹਿਬ ਨਹੀਂ ਮੈਂ ਇਹਨੂੰ ਥੋੜਾ ਮੋਡੀਫਾਈ ਕਰੂੰਗਾ ਕਿ ਚਲੋ ਠੀਕ ਹੈ ਮਰਜ ਨਾ ਹੋਣ ਮਰਜ ਹੋਣਾ ਮੁਸ਼ਕਲ ਹੈ ਕਿਉਂਕਿ ਆਫਟਰ ਆਲ ਜਿਹੜੀ ਇਹ ਸੈਪਰੇਟ ਉਹਨਾਂ ਦੀ ਆਈਡੈਂਟੀਜ਼ ਬਣੀਆਂ ਹੋਈਆਂ ਉਹਦੇ ਪਿੱਛੇ ਜੋ ਕਿੰਗਰਾ ਸਾਹਿਬ ਕਹਿੰਦੇ ਆ ਉਹਨਾਂ ਦਾ ਜਿਹੜਾ ਭਾਵ ਹੈ ਉਹ ਮੈਂ ਸਮਝਦਾ ਇੰਟਰਸਟ ਆਪਣੀਆਂ ਪਰਸਨਲ ਐਂਬੀਸ਼ਨਸ ਲੀਡਰਸ਼ਿਪ ਦੀਆਂ ਹੁੰਦੀਆਂ ਲੇਕਿਨ ਇਹੋ ਜਿਹੇ ਮੌਕੇ ਦੇ ਉੱਤੇ ਜਿਹੜੀ ਹੈਗੀ ਹੈ ਇੱਕ ਸੁਪਰਾ ਜਿਹੜੀ ਲੈਵਲ ਦੀ ਇੱਕ ਲੀਡਰਸ਼ਿਪ ਜਿਹੜੀ ਇਮਰਜ ਹੋ ਜਾਣੀ ਚਾਹੀਦੀ ਜਿਹੜੇ ਪਾਸੇ ਨੂੰ ਹੁਣ ਆਪਾਂ ਤੁਰੇ ਹੋਏ ਹਾਂ ਜਿਹੜੀ ਹਾਂ 7.5 ਮਹੀਨੇ ਤਾਂ ਹੁਣ ਵੀ ਤਾਂ ਆਪਾਂ ਛੋਟੀ ਕਮੇਟੀ ਬਣਾਉਣ ਨੂੰ ਤੁਰੇ ਹੀ ਹੋਏ ਹਾਂ ਨਾ ਹੁਣ ਉਹ ਛੋਟੀ ਕਮੇਟੀ ਜਿਹੜੀ ਹੈਗੀ ਹੈ ਉਹ ਸਰਕਾਰ ਨਾਲ ਜਿਹੜੀ ਹੈ ਨੈਗੋਸ਼ੀਏਟ ਕਰ ਸਕੇਗੀ ਉਹਨੂੰ ਜ਼ਿਆਦਾ ਲਿਬਰਟੀ ਹੋਏਗੀ ਬਜਾਏ ਦੇ ਕਿ ਬੱਤੀਆਂ ਦੇ ਬੱਤੀ ਜਿਹੜੇ ਰਿਪ੍ਰੈਜ਼ੈਂਟੇਟਿਵ ਅੱਗੇ ਬੈਠੇ ਹੋਏ ਹੁੰਦੇ ਸੀਗੇ ਸਰ ਹੁਣ ਤੀਕਰ ਮਸਲੇ ਦਾ ਕੋਈ ਹੱਲ ਨਹੀਂ ਹੋਇਆ ਵਿਰੋਧੀ ਧਿਰਾਂ ਜਿਹੜੀਆਂ ਬੀਜੇਪੀ ਦੀਆਂ ਉਹਨਾਂ ਦੀ ਨਾਕਾਮੀ ਮੰਨੀ ਜਾਵੇ ਕਿ ਨਾ ਮੰਨੀ ਜਾਵੇ ਸਰ ਇੱਕ ਮੰਚ ਤੇ ਲੋਕ ਇਕੱਠੇ ਨਹੀਂ ਹੋ ਸਕੇ ਇੱਕ ਮੰਚ ਤੇ ਸੰਘਰਸ਼ ਨਹੀਂ ਛੇੜ ਸਕੇ ਜਿਹੜੀ ਦੇਖੋ ਬੜੀ ਸਪਸ਼ਟ ਗੱਲ ਹੈਗੀ ਹੈ ਕਿ ਪੋਲੀਟੀਕਲ ਪਾਰਟੀਆਂ ਨੇ ਕਿਸਾਨੀ ਅੰਦੋਲਨ ਦਾ ਜਿਹੜਾ ਸਿੰਬੋਲਿਕ ਸਪੋਰਟ ਕੀਤੀ ਹੈ ਈਵਨ ਪੰਜਾਬ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਸਟੇਟਮੈਂਟਸ ਦਿੱਤੀਆਂ ਲੇਕਿਨ ਬੀਜੇਪੀ ਦੀ ਗਵਰਨਮੈਂਟ ਦੇ ਉੱਤੇ ਸੈਂਟਰ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਬਣਾਉਣ ਲਈ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਕਿਸਾਨਾਂ ਦੇ ਨਾਲ ਉਸ ਤਰ੍ਹਾਂ ਦਾ ਸਾਥ ਨਹੀਂ ਦਿੱਤਾ ਉਹਦੀ ਰੀਜ਼ਨ ਇਹ ਵੀ ਹੈ ਕਿ ਕਿਸਾਨਾਂ ਨੇ ਸ਼ਾਇਦ ਉਹਨਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਜਾਂ ਉਹ ਉਹਨਾਂ ਦੀ ਕੋਈ ਪੋਲੀਟੀਕਲ ਕੈਲਕੂਲੇਸ਼ਨ ਸੀ ਲੇਕਿਨ ਤੁਹਾਡੀ ਗੱਲ ਬਿਲਕੁਲ ਠੀਕ ਹੈ ਹਜੇ ਤੱਕ ਉਹਨੂੰ ਨਾਕਾਮੀ ਕਿਹਾ ਜਾਊਗਾ ਕਿਉਂਕਿ ਉਹਨਾਂ ਨੇ ਉਸ ਤਰੀਕੇ ਦਾ ਜਿਹੜਾ ਹੈਗਾ ਖੁੱਲਮ ਖੁੱਲਾ ਸਾਥ ਨਹੀਂ ਦਿੱਤਾ ਸਟੇਟਮੈਂਟ ਦਾਗੀਆਂ ਕਿਤੇ ਚਲੇ ਗਏ ਉਹ ਸਾਰਾ ਸਿੰਬੋਲਿਕ ਤੱਕ ਹੱਦ ਤੱਕ ਰਿਹਾ ਜੀ ਠੀਕ ਇਸੇ ਕਰਕੇ ਕੇਂਦਰ ਸਰਕਾਰ ਅੜੀ ਹੋਈ ਹੈ ਬਹੁਤ ਧੰਨਵਾਦ ਪੋਗਲ ਸਾਹਿਬ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ ਤੁਹਾਡਾ ਬਹੁਤ ਧੰਨਵਾਦ ਹਰਦੀਪ ਸਿੰਘ ਕੇਂਗਰਾ ਤੁਹਾਡਾ ਬਹੁਤ ਧੰਨਵਾਦ ਹਰਨੇਕ ਸਿੰਘ ਮਹਿਮਾ ਤੁਹਾਡਾ ਬਹੁਤ ਧੰਨਵਾਦ ਜੇ ਲਾਹੇਵੰਦ ਨੇ ਕਾਨੂੰਨ ਤਾਂ ਫਿਰ ਸੋਧ ਦੀ ਜ਼ਰੂਰਤ ਕੀ ਹੈਗੀ ਹੈ ਸਵਾਲ ਤੁਸੀਂ ਲਗਾਤਾਰ ਪੁੱਛਦੇ ਰਹਿੰਦੇ ਹੋ ਪਰ ਡੈਡਲੌਕ ਨਾਲ ਕਿਸੇ ਨੂੰ ਲਾਹਾ ਹੋ ਰਿਹਾ ਇਹ ਲਾਹਾ ਕੌਣ ਕਿੰਨਾ ਲੈਣਾ ਚਾਹ ਰਿਹਾ ਕਿਸਾਨ ਜਥੇਬੰਦੀਆਂ ਨੂੰ ਲਾਹਾ ਮਿਲੂਗਾ ਨਹੀਂ ਪਤਾ ਸਿਆਸਤ ਨੂੰ ਲਾਹਾ ਮਿਲੂਗਾ ਪਤਾ ਜ਼ਰੂਰ ਹੈ ਪਰ ਇਹਦੀ ਕੈਲਕੂਲੇਸ਼ਨ ਕੀ ਹੋ ਰਹੀ ਹੈ ਇਹਦੇ ਸਮੀਕਰਨ ਕੀ ਬਣ ਰਿਹਾ ਸਵਾਲ ਸਾਰੇ ਇਹੀ ਹੈ ਪਰ ਜੇ ਡੈਡਲੌਕ ਨਾਲ ਸਿਆਸਤ ਨੇ ਲਾਹਾ ਲੈਣਾ ਇਹਦਾ ਮਤਲਬ ਕਿਸਾਨ ਉਹਨਾਂ ਲਈ ਅੱਜ ਵੀ ਵੋਟ ਬੈਂਕ ਦਾ ਸਹਾਰਾ ਨੇ ਅਤੇ ਸਾਰੀ ਸਿਆਸਤ ਚਾਹੇ ਉਹ ਸੱਤਾ ਧਿਰ ਵਾਲੀ ਹੈ ਚਾਹੇ ਵਿਰੋਧੀ ਧਿਰ ਵਾਲੀ ਹੈ ਇਸ ਕਿਸਾਨਾਂ ਦੇ ਮੋਢੇ 'ਤੇ ਚੜ੍ਹ ਕੇ ਗਦੇੜੇ ਚੜ੍ਹ ਕੇ ਆਪਣੀ ਸਿਆਸੀ ਰੋਟੀਆਂ ਸੇਕਦੀਆਂ ਪਈਆਂ ਅਤੇ ਕਿਸਾਨਾਂ ਨੂੰ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਅਤੇ ਕਿਸਾਨ ਸੰਘਰਸ਼ 'ਚ ਹੁਣ ਮੱਠਾ ਅਤੇ ਕਿਸਾਨ ਸੰਘਰਸ਼ ਜੇ ਤਿੱਖਾ ਨਾ ਹੋਇਆ ਤਾਂ ਕੇਂਦਰ ਸਰਕਾਰ ਹਜੇ ਵੀ ਅੜੀ ਕਰਕੇ ਬੈਠੀ ਰਹੇਗੀ ਬਹੁਤ ਧੰਨਵਾਦ